ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘਾ ਸਵਾਗਤ ਕਰਦੇ ਹਾਂ। ਉਮੀਦ ਹੈ ਕਿ ਤੁਹਾਡਾ ਵੀਕ ਤੁਹਾਡਾ ਮਹੀਨਾ ਵਧੀਆ ਲੰਘ ਰਿਹਾ ਹੈ। ਨਵੰਬਰ ਦੇ ਵਿੱਚ ਇੱਕ ਇਹੋ ਜਿਹੀ ਹੌਲੀਡੇ ਮਨਾਈ ਜਾਂਦੀ ਹੈ ਯੂਨਾਈਟਿਡ ਸਟੇਟਸ ਦੇ ਵਿੱਚ, ਦੁਨੀਆ ਦੇ ਵਿੱਚ, ਖਾਸ ਕਰਕੇ ਵੈਸਟਰਨ ਮੁਲਕਾਂ ਦੇ ਵਿੱਚ, ਜੋ ਕਿ ਇੱਥੇ ਦੇ ਵੈਟਰਨਸ ਨੂੰ ਆਨਰ ਕਰਦੀ ਹੈ। ਵੈਟਰਨਸ ਜਿਨ੍ਹਾਂ ਨੇ ਆਫ ਕੋਰਸ ਮਿਲਟਰੀ ਦੇ ਵਿੱਚ ਕਿਸੇ ਨਾ ਕਿਸੇ ਕਿਸਮ ਦੀ ਸਰਵਿਸ ਦਿੱਤੀ ਹੋਈ ਹੈ, ਕੋਈ ਟਾਈਮ ਦਿੱਤਾ ਹੋਇਆ ਹੈ। ਵੈਟਰਨਸ ਨੂੰ, ਸਰਵਿਸ ਮੈਂਬਰਸ ਨੂੰ ਸਨਮਾਨਿਤ ਕਰਨ ਲਈ ਇਹੋ ਜਿਹੇ ਕਾਫੀ ਤਿਉਹਾਰ ਪਾਏ ਜਾਂਦੇ ਯੂਨਾਈਟਿਡ ਸਟੇਟਸ ਦੇ ਵਿੱਚ, ਖਾਸ ਕਰਕੇ ਜਦੋਂ ਅਸੀਂ ਗੱਲ ਕਰਦੇ ਹਾਂ। ਭਾਵੇਂ ਉਹ ਮਈ ਦੇ ਮਹੀਨੇ ਦੇ ਵਿੱਚ ਮੈਮੋਰੀਅਲ ਡੇ ਹੁੰਦਾ ਹੈ, ਆਫ ਕੋਰਸ ਜੁਲਾਈ 4th ਨੂੰ ਅਸੀਂ ਉਨ ਲੋਕਾਂ ਵੱਲ ਵੇਖਦੇ ਹਾਂ ਜਿਨ੍ਹਾਂ ਦੀ ਕੁਰਬਾਨੀ ਕਰਕੇ ਇਹ ਡੈਮੋਕ੍ਰੇਸੀ ਅੱਜ ਦੁਨੀਆ ਦੀ ਸਭ ਤੋਂ ਇੱਕ ਪਾਵਰਫੁਲ ਇੱਕ ਲੀਡਰ ਦੇ ਤੌਰ 'ਤੇ ਬਾਕੀ ਦੁਨੀਆ ਨੂੰ ਅੱਗੇ ਲੈ ਕੇ ਜਾ ਰਹੀ ਹੈ ਇਨ ਅਸੂਲਾਂ ਦੇ ਤਹਿਤ। ਆਫ ਕੋਰਸ ਨਵੰਬਰ ਦੇ ਵਿੱਚ ਵੈਟਰਨਸ ਡੇ ਮਨਾਇਆ ਜਾਂਦਾ ਹੈ। ਵੈਟਰਨਸ ਡੇ ਨੂੰ ਹੁਣ ਲੰਘੇ ਹੋਏ ਕੁਝ ਦਿਨ ਹੋ ਗਏ, 11 ਤਰੀਕ ਨੂੰ ਇਹ ਮਨਾਇਆ ਜਾਂਦਾ ਹੈ। ਬਟ ਇਹ ਪ੍ਰੋਗਰਾਮ ਅਸੀਂ ਅੱਜ ਤੁਹਾਡੇ ਨਾਲ ਇਸ ਕਰਕੇ ਪੇਸ਼ ਕਰ ਰਹੇ ਹਾਂ ਬਿਕੋਜ਼ ਰੀਅਲੀ ਜੋ ਸਾਡੇ ਮੁਲਕ ਦੇ ਉਹ ਨੌਜਵਾਨ ਜੋ ਆਪਣੀ ਜ਼ਿੰਦਗੀ ਨੂੰ ਕੁਰਬਾਨੀ ਵੱਲ ਡੈਡੀਕੇਟ ਕਰਨ ਲਈ ਤਿਆਰ ਹੈਗੇ, ਉਹਨਾਂ ਨੂੰ ਸਿਰਫ ਸਾਲ ਦੇ 2 ਜਾਂ 3 ਦਿਨ ਨਹੀਂ ਸਨਮਾਨਿਤ ਕਰਨਾ ਚਾਹੀਦਾ। ਉਹਨਾਂ ਦੀ ਸਰਵਿਸ ਨੂੰ ਹਮੇਸ਼ਾ ਸਨਮਾਨਿਤ ਕਰਨਾ ਚਾਹੀਦਾ, ਰੈਕਗਨਾਈਜ਼ ਕਰਨਾ ਚਾਹੀਦਾ। ਬਟ ਮੋਰ ਇੰਪੋਰਟੈਂਟਲੀ ਸਿਰਫ ਲਫ਼ਜ਼ਾਂ ਦੇ ਵਿੱਚ ਕਹਿ ਕੇ ਜਾਂ ਸੋਸ਼ਲ ਮੀਡੀਆ ਪੋਸਟ ਪਾ ਕੇ ਕਿ ਹਾਂਜੀ ਵੀ ਆਨਰ ਆਵਰ ਵੈਟਸ, ਵੀ ਸਪੋਰਟ ਆਵਰ ਵੈਟਸ, ਵੀ ਥੈਂਕ our service members for their time, for their service, for their sacrifice, ਇਹ ਨਫ ਨਹੀਂ ਹੈ। ਕਿਸ ਤਰ੍ਹਾਂ ਤੁਸੀਂ ਵੈਟਰਨਸ ਨੂੰ, ਸਰਵਿਸ ਮੈਂਬਰਸ ਨੂੰ ਸਪੋਰਟ ਕਰ ਸਕਦੇ ਹੋ, ਅੱਜ ਥੋੜ੍ਹੀ ਜਿਹੀ ਉਹਦੇ ਬਾਰੇ ਗੱਲ ਕਰਾਂਗੇ। ਉਸ ਤੋਂ ਵੀ ਪਹਿਲੇ ਥੋੜ੍ਹੇ ਜਿਹੇ ਜੋ ਸਾਡੇ ਮੁਲਕ ਦੇ ਲੀਡਰਸ ਹਨ ਉਹਨਾਂ ਵੱਲੋਂ ਇਸ ਤਿਉਹਾਰ 'ਤੇ, ਇਸ ਹੌਲੀਡੇ 'ਤੇ ਕੀ ਕਿਹਾ ਗਿਆ ਉਹਦੇ ਬਾਰੇ ਥੋੜ੍ਹੀ ਜਾਣਕਾਰੀ। ਵਨਸ ਅਗੈਨ ਯੂਨਾਈਟਿਡ ਸਟੇਟਸ ਦੇ ਵਿੱਚ ਨਵੰਬਰ 11 ਤਰੀਕ ਨੂੰ ਵੈਟਰਨਸ ਡੇ ਮਨਾਇਆ ਜਾਂਦਾ। ਦੁਨੀਆ ਦੇ ਹੋਰ ਮੁਲਕਾਂ ਦੇ ਵਿੱਚ ਵੱਖ-ਵੱਖ ਨਾਂ ਦੇ ਨਾਲ ਇਹੋ ਜਿਹੇ ਹੌਲੀਡੇਜ਼ ਸਾਰੇ ਰੱਖਦੇ ਹੈ, ਬਟ USA ਦੇ ਵਿੱਚ ਖਾਸ ਕਰਕੇ 11 ਤਰੀਕ ਨੂੰ ਇਹ ਤਿਉਹਾਰ ਆਉਂਦਾ ਹੈ। ਐਂਡ ਜੋ ਸਰਵਿਸ ਮੈਂਬਰਸ ਜਿਨ੍ਹਾਂ ਦੀ ਕੁਰਬਾਨੀ, ਜਿਨ੍ਹਾਂ ਦੀ ਸਰਵਿਸ ਲਈ ਅਸੀਂ ਧੰਨਵਾਦੀ ਹੁੰਦੇ ਹਾਂ, ਆਫ ਕੋਰਸ ਵੱਖ-ਵੱਖ ਬ੍ਰਾਂਚਿਸ ਮਿਲਟਰੀ ਦੇ ਨਾਲ ਜੁੜੇ ਹੋਏ, ਭਾਵੇਂ ਉਹ ਆਰਮੀ ਹੋਏ, ਮਰੀਨ ਕੋਰ, ਨੇਵੀ, ਏਅਰ ਫੋਰਸ, ਸਪੇਸ ਫੋਰਸ, ਕੋਸਟ ਗਾਰਡ, ਯੂਨਾਈਟਿਡ ਸਟੇਟਸ ਦੀ ਜੋ ਡਿਫੈਂਸ ਡਿਪਾਰਟਮੈਂਟ ਹੈ, ਯੂਨਾਈਟਿਡ ਸਟੇਟਸ ਦੀ ਮਿਲਟਰੀ ਐਪਰੇਟਸ, ਉਹ ਦੁਨੀਆ ਦੀ ਸਭ ਤੋਂ ਵੱਡੀ ਮੰਨੀ ਜਾਂਦੀ ਹੈ। ਅੱਜ ਦੀ ਡੇਟ ਦੇ ਵਿੱਚ ਆਰਗੂਏਬਲੀ ਭਾਵੇਂ ਚਾਈਨਾ ਕਾਫੀ ਖਰਚਾ ਕਰ ਰਿਹਾ ਇਸ ਪਾਸੇ, ਯੂਨਾਈਟਿਡ ਸਟੇਟਸ ਦੀ ਇੱਕ ਲੀਡਰਸ਼ਿਪ ਇਸ ਏਰੀਆ ਦੇ ਵਿੱਚ ਫਿਰ ਵੀ ਤੁਸੀਂ ਕਹਿ ਲਓ ਇੱਕ ਸੁਪਰ ਪਾਵਰ ਦਾ ਦਰਜਾ ਇਸ ਮੁਲਕ ਨੂੰ ਦਿੰਦੀ ਹੈ। ਬਟ ਜਦੋਂ ਮਿਲਟਰੀ ਸਰਵਿਸ ਦੀ ਗੱਲ ਆਉਂਦੀ ਹੈ, ਅਕਸਰ ਲੋਕੀ ਕਦੀ ਕਵਾਰ ਇੱਕ ਨੈਗੇਟਿਵ ਤੌਰ 'ਤੇ ਇਹਨੂੰ ਵੇਖਦੇ ਹੈ, ਖਾਸ ਕਰਕੇ ਮਾਂ ਪਿਓ ਜਿਨ੍ਹਾਂ ਦੇ ਸ਼ਾਇਦ ਬੱਚੇ ਇਸ ਪਾਸੇ ਜਾਣਾ ਚਾਹਣ ਕਿ ਪਤਾ ਨਹੀਂ ਕੀ ਹੋ ਜਾਊਗਾ, ਖਾਸ ਕਰਕੇ ਅੱਜ ਦੀ ਡੇਟ ਦੇ ਵਿੱਚ ਜਦੋਂ ਕਿੰਨੀ ਅਨਸਰਟਨਟੀਜ਼ ਹੈਗੀ। ਇਨਫੈਕਟ ਪ੍ਰੈਜ਼ੀਡੈਂਟ ਬਾਈਡਨ ਦੇ ਜੋ ਰਿਮਾਰਕਸ ਅਸੀਂ ਇਸ ਵੈਟਰਨਸ ਡੇ 'ਤੇ ਸੁਣੇ, ਉਹਨਾਂ ਨੇ ਕੋਈ ਡਾਇਰੈਕਟ ਜ਼ਿਕਰ ਨਹੀਂ ਕੀਤਾ ਉਨ 2 ਵੱਡੀ ਗਲੋਬਲ ਕੌਨਫਲਿਕਟਸ ਦਾ ਜਿਨ੍ਹਾਂ ਦੇ ਵਿੱਚ ਇੱਕ ਹੋਰ ਵੀ ਵੱਡੀ ਗਲੋਬਲ ਵਾਰ ਦਾ ਖਤਰਾ ਪੈਂਡਿੰਗ ਹੈ, ਲੂਮਿੰਗ ਹੈ, ਭਾਵੇਂ ਉਹ ਯੂਕਰੇਨ ਰਸ਼ੀਆ ਦੀ ਵਾਰ ਹੋਵੇ ਜਿਹਦੇ ਵਿੱਚ ਨਿਊਕਲੀਅਰ ਵਾਰਫੇਅਰ ਦੀ ਗੱਲ ਆਲਰੇਡੀ ਛਿੜ ਚੁੱਕੀ ਹੈ, ਜਾਂ ਹੁਣ ਇਹ ਨਵੀਂ ਐਂਡ ਵਰਸਨਿੰਗ ਜੋ ਮਿਡਲ ਈਸਟ ਦੀ ਕ੍ਰਾਈਸਿਸ ਹੈਗੀ, ਗਾਜ਼ਾ ਅਤੇ ਇਜ਼ਰਾਈਲ ਦੀ ਔਨਗੋਇੰਗ ਜੋ ਬੰਬਾਰਡਮੈਂਟਸ ਹੋ ਰਹੀਆਂ, ਕਿੰਨੇ ਲੋਕਾਂ ਦੀ ਜਾਨਾਂ ਗਈਆਂ ਉੱਥੇ, ਐਂਡ US ਮਿਲਟਰੀ ਪ੍ਰੈਜ਼ੈਂਸ ਉਸ ਕੋਸਟ ਤੋਂ ਬਿਲਕੁਲ ਨੇੜੇ ਹੀ ਮੌਜੂਦ ਹੈ, ਰੈਡੀ ਟੂ ਐਸਕੇਲੇਟ ਇਫ ਨੀਡਡ। ਇਨ ਚੀਜ਼ਾਂ ਦੇ ਬਾਵਜੂਦ ਪ੍ਰੈਜ਼ੀਡੈਂਟ ਬਾਈਡਨ ਨੇ ਸਿਰਫ ਤਾਂ ਸਿਰਫ ਇਸ ਚੀਜ਼ 'ਤੇ ਜ਼ਿਆਦਾ ਫੋਕਸ ਕੀਤਾ ਕਿ ਅਸੀਂ ਅੱਜ ਉਨ ਲੋਕਾਂ ਨੂੰ ਯਾਦ ਕਰਦੇ ਹਾਂ। ਅਸੀਂ ਇਨ ਦਿਨਾਂ ਦੇ ਵਿੱਚ ਜਦੋਂ ਵੈਟਰਨਸ ਡੇ, ਨਵੰਬਰ ਦੇ ਇਹ ਦਿਨ ਜਦੋਂ ਚੱਲਦੇ ਹੈ, ਅਸੀਂ ਉਹਨਾਂ ਬਾਰੇ ਸੋਚਦੇ ਹਾਂ ਜਿਨ੍ਹਾਂ ਨੇ ਫਰੀਡਮ, ਜੋ ਕਿ ਯੂਨਾਈਟਿਡ ਸਟੇਟਸ ਦੀ ਸਭ ਤੋਂ ਵੱਡੀ ਤੁਸੀਂ ਕਹਿ ਲਓ ਟੈਗਲਾਈਨ ਹੈਗੀ, ਇਸ ਫਰੀਡਮ ਨੂੰ ਬਚਾ ਕੇ ਰੱਖਿਆ ਸ਼ੁਰੂ ਤੋਂ ਅਤੇ ਹਲੇ ਵੀ ਕਰਦੇ ਆ। ਉਨ ਸਰਵਿਸ ਮੈਂਬਰਸ ਦੇ ਅਸੀਂ ਧੰਨਵਾਦੀ ਹਾਂ, ਰਿਣੀ ਹਾਂ, ਜਿਨ੍ਹਾਂ ਦੇ ਕਰਕੇ ਅਸੀਂ ਕਿੰਨੇ ਸਕੂਨ, ਚੈਨ ਦੀ ਜ਼ਿੰਦਗੀ ਇੱਥੇ ਜੀ ਸਕਦੇ ਹਾਂ, ਕਿ ਅਸੀਂ ਬਾਹਰਲੇ ਮੁਲਕਾਂ ਤੋਂ ਨੱਠ ਕੇ ਇੱਥੇ ਆਉਂਦੇ ਹਾਂ ਕਿ ਸਾਨੂੰ ਇੱਥੇ ਰਹਿਣ ਦਾ ਮੌਕਾ ਮਿਲੇ। ਉਨ ਲੋਕਾਂ ਕਰਕੇ ਜਿਨ੍ਹਾਂ ਨੇ ਇਸ ਡੈਮੋਕ੍ਰੇਸੀ ਨੂੰ, ਇਸ ਆਜ਼ਾਦੀ ਨੂੰ ਬਚਾ ਕੇ ਰੱਖਿਆ ਅਤੇ ਹਲੇ ਵੀ ਇਹਨੂੰ ਬਚਾ ਕੇ ਰੱਖਦੇ ਆ ਬਾਹਰਲੇ ਮੁਲਕਾਂ ਦੇ ਵਿੱਚ। ਇਨਫੈਕਟ
ਸੈਕਟਰੀ ਆਫ ਡਿਫੈਂਸ ਲੋਇਡ ਜੇ ਆਸਟਨ III ਵੱਲੋਂ ਕੁਝ ਰਿਮਾਰਕਸ ਵੀ ਕੀਤੇ ਗਏ ਇਸ ਵੈਟਰਨਸ ਡੇ ਤੇ ਉਨ ਚੀਜ਼ਾਂ ਤੇ ਹਾਈਲਾਈਟ ਕਰਨ ਲਈ ਜੋ ਕਿ ਇਹ ਡਿਪਾਰਟਮੈਂਟ ਆਫ ਡਿਫੈਂਸ ਕਰ ਰਿਹਾ ਹੈ ਸਰਵਿਸ ਮੈਂਬਰਸ ਲਈ, ਉਹਨਾਂ ਦੇ ਪਰਿਵਾਰਾਂ ਲਈ ਖਾਸ ਕਰਕੇ। ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਵੇਖ ਸਕਦੇ ਹੋ, ਇਹ ਤਾਂ ਸਿਰਫ ਕੁਝ ਹਾਈਲਾਈਟ ਚੀਜ਼ਾਂ ਹੈਗੀਆਂ ਜਿਨ੍ਹਾਂ ਉੱਤੇ ਸੈਕਟਰੀ ਆਫ ਡਿਫੈਂਸ ਆਸਟਨ ਨੇ ਚਾਨਣਾ ਪਾਇਆ, ਬਟ ਰੀਅਲੀ ਦੇयर इज सो मच मोर। अगर मैं कुछ ਇੱਥੇ ਤੁਹਾਡੇ ਲਈ ਦੱਸਾਂ, ਇਹ ਡਿਪਾਰਟਮੈਂਟ ਆਫ ਡਿਫੈਂਸ ਪਰਿਵਾਰਾਂ ਉੱਤੇ ਬਹੁਤ ਫੋਕਸ ਰੱਖ ਰਿਹਾ, ਭਾਵੇਂ ਉਹ ਐਕਸਟੈਂਡਡ ਪੇਡ ਪੈਰੈਂਟਲ ਲੀਵ ਹੋਏ ਕਿ ਜਦੋਂ ਕਿਸੇ ਦੇ ਘਰ ਕੋਈ ਨਵਾਂ ਬੱਚਾ ਜੰਮਦਾ ਹੈ ਕਿ ਉਹ ਮਾਂ ਪਿਓ ਨੂੰ ਟਾਈਮ ਮਿਲੇ ਅਫੀਸ਼ੀਅਲ ਤੌਰ 'ਤੇ 12 ਹਫ਼ਤੇ ਐਕਸਟੈਂਡ ਕੀਤੀ ਗਈ। ਐਜ਼ ਯੂ ਨੋ, ਯੂਨਾਈਟਿਡ ਸਟੇਟਸ ਦੇ ਵਿੱਚ ਕੋਈ ਵੀ ਨੈਸ਼ਨਲ ਫੈਡਰਲ ਲੈਵਲ ਦੀ ਪੈਰੈਂਟਲ ਲੀਵ ਪਾਲਿਸੀ ਨਹੀਂ ਹੈਗੀ, ਸੋ ਵੱਖ-ਵੱਖ ਡਿਪਾਰਟਮੈਂਟਸ, ਸਟੇਟਸ, ਕੰਪਨੀਜ਼ ਉੱਤੇ ਇਹ ਚੀਜ਼ ਆ ਜਾਂਦੀ ਹੈ ਤੇ ਮਿਲੀਟਰੀ ਦੀ ਵੀ ਜੋ ਪਾਲਿਸੀ ਹੈਗੀ ਉਹਦੇ ਉੱਤੇ ਹਾਈਲਾਈਟ ਕੀਤਾ। ਇਨਫੈਕਟ ਚਾਈਲਡ ਕੇਅਰ ਬੇਸਿਸ ਉੱਤੇ ਜੋ ਸਪਾਊਸਿਸ ਹੈਗੇ, ਮਿਲੀਟਰੀ ਸਪਾਊਸਿਸ, ਉਹਨਾਂ ਦੇ ਕਰੀਅਰਸ ਦੇ ਵਿੱਚ ਹੈਲਪ ਕਰਨ ਲਈ ਚੀਜ਼ਾਂ ਅਨਾਊਂਸ ਕੀਤੀਆਂ ਗਈਆਂ। ਐਂਡ ਮੋਸਟ ਇੰਪੋਰਟੈਂਟਲੀ ਜੋ ਸਰਵਿਸ ਮੈਂਬਰਸ ਹਨ ਉਹਨਾਂ ਦੀ ਤਨਖਾਹ, ਉਹਨਾਂ ਦੀ ਪੇ ਇਨਕਰੀਜ਼ ਤੇ ਹਾਈਲਾਈਟ ਕੀਤਾ ਗਿਆ। ਮੈਂ ਇਨ ਐਲੀਮੈਂਟਸ ਨੂੰ ਲੈ ਕੇ ਸਿਰਫ ਇੱਕ ਚੀਜ਼ ਦੁਹਰਾਉਣਾ ਚਾਹੁੰਦੀ ਹਾਂ ਤੁਹਾਡੇ ਨਾਲ। ਸੈਕਟਰੀ ਆਫ ਡਿਫੈਂਸ ਲੋਇਡ ਆਸਟਨ ਨੇ ਜੋ ਚੀਜ਼ਾਂ ਹਾਈਲਾਈਟ ਕੀਤੀਆਂ, ऑफ कोर्स डिपार्टमेंट ऑफ डिफेंस एक अपने आप एक कितनी वड्डी संस्था हैगी, बट एट द एंड ऑफ द डे इस मुल्क दे विच सरकार दे जो कायदे कानून हैं उन्हां दे मुताबिक डिपार्टमेंट ऑफ डिफेंस भी एक इहो जिहा एरिया है जिहदी फंडिंग कांग्रेस तो अप्रूव हुंदी है। सो एट द एंड ऑफ द डे सैकटरी ऑफ स्टेट लॉयड ऑस्टन सिर्फ तो सिर्फ उन चीज़ों बारे दस सकता है जो कि पोलिटिकल लैजिसलेशन राही अप्रूव होकर अगे आती है। इनफैक्ट असीं तुहाडे नाल रीसेंटली ये जो गवर्नमेंट शटडाउन स्पेंडिंग बिल की इनफॉर्मेशन शेयर कर रहे सी, बिकॉज ये भी डिपार्टमेंट ऑफ डिफेंस जो साडे मिलिटरी मैंबरस हैं, सर्विस मैंबरस हैं, उन्हां दी तनख्वाह, उन्हां दी पगार जुड़ी हुंदी है। जदों भी सरकार कोई बजट पास करती है उन्हां दे कोल पावर हुंदी है ये डिसाइड करन लई कि जो साडे सर्विस मैंबरस हैं, जो सब तो वड्डी कुर्बानी लाइन ते रख के इस मुल्क की सेवा करते हैं, उन्हां दी तनख्वाह, उन्हां दी प्रमोशनस, उन्हां दी सहूलतां किन्ने हद तक उन्हां नूं दित्तियां जाणगियां। आई मीन मैं छोटा जिहा कॉमेंट इत्थे करना चाहती हूँ ऑफ टॉपिक, जदों तुसीं वोट पाते हो, जो तुसीं किसी भी कैंडीडेट नूं चुन के उन्हां लई वोट पाते हो, सिर्फ तो सिर्फ ये देखना जरूरी नहीं है कि वो तुहाडे डे टू डे कम्मां दे विच की तुहानूं फायदा देणगे, लाइक टैक्सिस एटसैटरा, बट ये भी नोट करना जरूरी है कि कौन कैंडीडेट, कौन इलैक्टेड ऑफिशियल मिलिटरी लई, वैटरन्स लई, सर्विस मैंबरस लई किस तरह वोट पा रहा है जदों ओह DC जांदे, जदों ओह अपने स्टेट हाउसिस दे विच जांदे हैं। बिकॉज एज वी नो कांग्रेस कंट्रोल्स द पावर ऑफ द पर्स, एंड उस पावर दे नाल ही डिपार्टमेंट ऑफ डिफेंस अते अगे मिलिटरी अते सर्विस मैंबरस दी पगार, उन्हां दे खर्चे पूरे हुंदे है। बट कमिंग बैक टू द प्रोग्राम टुडे, अज दे प्रोग्राम दे विच जिस तरह तुहानूं दस्सिया कुछ असीं चीज़ां उत्ते हाईलाइट करन दी कोशिश करांगे जो कि इत्थे दी मिलिटरी तुहानूं फायदेमंद जिस तरह हो सकती है। सर्विस सिर्फ तो सिर्फ जाके जंग दे विच लड़ाई करन नहीं, इहदा सिर्फ डेफिनेशन यही नहीं हैगी। इनफैक्ट इत्थे दी मिलिटरी दे नाल जुड़ के सर्व करके तुहानूं किन्ने बेनिफिट्स हो सकते हैं। इनफैक्ट साडे अज शाम दे गेस्ट यही चीज़ां उत्ते थोड़ा जिहा चानन पाणगे साडे लई, तुहाडे लई। वेरी इंटरस्टिंग इंडिविजुअल जो कि एयर फोर्स दे रिजर्विस्ट भी हैं ते बिजनेस ओनर भी हैं ते वैटरन्स नूं एम्पावर करन लई की कुछ करे, कम्यूनिटी नूं एम्पावर करन लई की कुछ कर रहे हैं, यह सारी जानकारी ओह साडे नाल अज शेयर करनगे। अज असी एक ऑनगोइंग कवरेज वैटरन्स नूं लैके तुहाडे नाल पेश कर रहे हैं। अक्सर जदों असी यूनाइटेड स्टेट्स दी आर्मड सर्विसिज की गल करते हैं, साडी एक लड़ाई की ज़्यादा गल हुंदी है कि किस तरह असी अपने हक लई, अपनी दस्तार सिक्खी स्वरूप दे विच सर्व करन लई लड़ रहे हैं। एंड इन तुसी कह लो इन बैटल्स दे विच साडी जित भी प्राप्त हो रही है। वक आर्मड फोर्सिस दे तुसी कह लो डिफरेंट एंटिटीज़ दे विच हुण सिख बच्चिआं नूं, नौजवानां नूं दस्तार दे नाल, सिक्खी स्वरूप दे नाल सर्व करन दा मौका मिल रहा है। स्पैशल अकोमोडेशनस दित्तियां जा रही हैं। बट मैं ये दसना चाहती हाँ कि इत्थे दी आर्मड सर्विसिज सिर्फ अकोमोडेशनस साडी अगली पीढ़ी लई नहीं
ਬਣਾ ਰਹੀਆਂ ਇੱਥੇ ਦੀ ਆਰਮਡ ਸਰਵਿਸਿਜ਼ ਕਿੰਨੇ ਇਹੋ ਜਿਹੇ ਰਿਸੋਰਸਿਸ ਤੁਹਾਡੇ ਲਈ ਆਫਰ ਕਰਦੀਆਂ ਜੋ ਕਿ ਇਸ ਸੰਘਰਸ਼ ਤੋਂ ਵੀ ਹਟ ਕੇ ਇੱਥੇ ਇਸ ਮੁਲਕ ਦੇ ਵਿੱਚ ਇੱਕ ਸਕਸੈਸਫੁਲ ਲਾਈਫ ਜੀਣ ਲਈ ਤੁਹਾਨੂੰ ਕੀ ਕੁਝ ਰਿਸੋਰਸਿਸ ਪ੍ਰਾਪਤ ਹੋ ਸਕਦੇ ਹੈ ਆਰਮਡ ਸਰਵਿਸਿਜ਼ ਤੋਂ ਅੱਜ ਥੋੜੀ ਜਿਹੀ ਉਹਦੇ ਬਾਰੇ ਗੱਲ ਕਰਾਂਗੇ ਐਂਡ ਆਈ ਹੈਵ ਦ ਪਰਫੈਕਟ ਗੈਸਟ ਟੂ ਟੈਲ ਅਸ ਅਬਾਊਟ ਦਿਸ a first sergeant with the Air Force, a business owner, operator, veterans ਨੂੰ empower ਕਰਨ ਵਾਲੇ ਇੱਕ ਇਹੋ ਜਿਹੇ ਹੀ individual ਸਾਡੇ ਨਾਲ ਅੱਜ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਜੁੜੇ ਹੋਏ ਹਨ joining us from the great state of California. Please join me in welcoming our guest for this evening, Pradeep Singh ji. ਸਭ ਤੋਂ ਪਹਿਲੇ ਪ੍ਰਦੀਪ ਜੀ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਭੈਣ ਜੀ So good to have you. So good to have you, Pradeep ji. It was fantastic meeting you recently. And ਜਦੋਂ ਵੀ ਤੁਹਾਡੇ ਵਰਗੇ individuals ਸਾਡੇ ਨਾਲ ਕਨੈਕਟ ਹੁੰਦੇ ਆ ਸਾਨੂੰ ਬਹੁਤ ਵਧੀਆ ਲੱਗਦਾ ਹੈ ਮਾਣ ਮਹਿਸੂਸ ਹੁੰਦਾ ਹੈ ਕਿ ਤੁਹਾਡੀ ਸਟੋਰੀ ਅਸੀਂ ਦਰਸ਼ਕਾਂ ਤੱਕ ਪਹੁੰਚਾਈਏ ਬਿਕਾਜ਼ ਯੂ ਆਰ ਨਾਟ ਜਸਟ ਅ ਬਿਜ਼ਨਸ ਓਨਰ ਐਂਡ ਐਂਟਰਪ੍ਰੈਨਿਓਰ ਜੋ ਕਿ ਸਾਡੀ ਕਮਿਊਨਿਟੀ ਦੇ ਵਿੱਚ ਅਕਸਰ ਪਾਇਆ ਜਾਂਦਾ ਹੈ ਬਟ ਮੋਰ ਇੰਪੋਰਟੈਂਟਲੀ ਯੂ ਆਰ ਸਮਨ who is currently serving your first sergeant with the Air Force and you have a business ਜਿਹਦੇ ਵਿੱਚ ਤੁਸੀਂ ਵੈਟਰਨਸ ਨੂੰ ਇੰਪਾਵਰ ਕਰਦੇ ਹੋ ਉਹਨਾਂ ਨੂੰ ਅੱਗੇ ਜਿੱਦਾਂ ਕਹਿੰਦੇ ਨਾ pay it forward ਸਹੂਲਤਾਂ ਪ੍ਰੋਵਾਈਡ ਕਰਦੇ ਹੋ but before we get into all the business stuff I'd love to hear a little bit on the personal side. Pradeep ji, ਕੀ ਤੁਹਾਡੀ ਮੋਟੀਵੇਸ਼ਨਸ ਸੀਗੀਆਂ ਇਸ ਮੁਲਕ ਦੇ ਵਿੱਚ ਤੁਸੀਂ ਇੱਥੇ ਗਰੋ ਅਪ ਹੋਏ ਹੋ ਕਿ ਤੁਸੀਂ ਆਰਮਡ ਫੋਰਸਿਸ ਵਿੱਚ ਸਰਵ ਕਰਨਾ how did you end up in the Air Force? That's a great question. ਕਾਫੀ ਮੈਮਰੀ ਲੇਨ ਚ ਪਿੱਛੇ ਲੈ ਕੇ ਜਾ ਰਹੇ ਹੋ ਜੀ ਮੈਨੂੰ ਤੁਸੀਂ 2002 ਦੇ ਵਿੱਚ ਦੀ ਗੱਲ ਆਏ ਜਦੋਂ ਸੋ ਇੱਥੇ ਦਾ ਹੀ ਆਪਾਂ ਤੁਸੀਂ ਕਹਿ ਸਕਦੇ ਹੋ ਜੰਪ ਵਾਲਾ ਇੱਥੇ ਦਾ ਹੈ ਨਹੀਂ ਪਰ ਬਹੁਤ ਛੋਟੀ ਏਜ ਤੇ ਮੇਰੇ ਫਾਦਰ ਤੇ ਮਦਰ ਉਹਨਾਂ ਨੇ ਬੜੀ ਉਹਨਾਂ ਦਾ ਧੰਨਵਾਦ ਹੀ ਰਹੂਗਾ ਮੈਂ ਤਾਂ ਹਮੇਸ਼ਾ ਕਹੂੰਗਾ ਸਪੈਸ਼ਲੀ ਮੇਰੇ ਫਾਦਰ ਜਿਹੜੇ ਕੀ ਕੰਟਰੀ ਚ ਮਾਈਗ੍ਰੇਟ ਕੀਤਾ ਤੇ ਬਿਜ਼ੀ ਜਿਵੇਂ ਕਿ ਆਪਣੇ ਆਰਮੀ ਪੇਰੈਂਟਸ ਬਿਜ਼ੀ ਬਹੁਤ ਰਹਿੰਦੇ ਨੇ ਸਪੈਸ਼ਲੀ ਉਹ ਬੈਕ 90s ਰਾਈਟ ਜਦੋਂ ਕਿ ਕਾਫੀ ਅਸਰ ਕਰਨੀ ਪੈਂਦੀ ਹੁੰਦੀ ਸੀ ਆਪਣੇ ਪੇਰੈਂਟਸ ਨੂੰ ਕਿਉਂਕਿ ਟਾਈਮਸ ਡਿਫਰੈਂਟ ਨੇ ਹੁਣ ਤੇ basically I went to high school here I went to elementary school middle school high school here ਤੇ ਹਾਈ ਸਕੂਲ ਦੇ ਬਾਅਦ ਦੇ ਵਿੱਚ ਨਾ ਮੈਨੂੰ ਕੁਝ ਆਪ ਨੂੰ ਦਿਖ ਨਹੀਂ ਰਿਹਾ ਸੀ ਵੀ ਮੈਂ ਐਗਜ਼ੈਕਟਲੀ ਕਰਨਾ ਕੀ ਚਾਹੁੰਦਾ well educated in high school. I mean, I could have gotten to UC Davis or some of the top schools, but ਮੈਨੂੰ ਨਾ enticing ਨਹੀਂ ਲੱਗ ਰਿਹਾ ਸੀ ਉਹ ਤੇ ਮੇਰਾ ਇੱਕ ਟੀਚਰ ਸੀਗਾ he was actually a former Marine ਸੀ ਤੇ ਮੈਨੂੰ ਹਮੇਸ਼ਾ ਇਦਾਂ ਹੁੰਦਾ ਸੀ ਕਿ ਵੀ ਮਿਲਟਰੀ ਮੈਨੂੰ ਪਤਾ ਨਹੀਂ ਕਿਉਂ ਮੈਨੂੰ ਪਸੰਦ ਲੱਗਦੀ ਸੀ ਤੇ ਕੁਛ ਨਾ ਕੁਛ ਸਾਡੇ ਖੂਨ 'ਚ ਵੀ ਚੱਲਦੀ ਹੁੰਦੀ ਆ ਮੇਰੇ ਗ੍ਰੈਂਡਫਾਦਰ ਐਕਚੁਅਲੀ ਆਰਮੀ ਦੇ ਵਿੱਚ ਸੀਗੇ ਮਿਲਟਰੀ ਦੇ ਵਿੱਚ ਇੰਡੀਅਨ ਆਰਮੀ ਤੇ ਜਦੋਂ ਉਹ ਵੀ ਆਪਾਂ ਕਹਿ ਸਕਦੇ ਖੂਨ ਦੇ ਵਿੱਚ ਵੀ ਹੈ ਸੋ 2002 ਦੇ ਵਿੱਚ ਮੈਂ 에ਅਰ ਫੋਰਸ ਜੁਆਇਨ ਕੀਤੀ ਤੇ 2002 ਤੋਂ ਲੈ ਕੇ 2006 ਤੱਕ ਐਕਟਿਵ ਡਿਊਟੀ 에ਅਰ ਫੋਰਸ ਦੇ ਵਿੱਚ ਮੈਂ 4 ਸਾਲ ਲਾਏ ਸੀ ਪੂਰੇ ਤੇ ਬਿਗੇਸਟ ਥਿੰਗ ਆਈ ਥਿੰਕ ਇਜ਼ ਮੇਰੇ ਲਈ ਸੀਗਾ ਵੀ ਜਦੋਂ ਨਾ ਕੋਈ ਆਪ ਨੂੰ ਪਤਾ ਨਹੀਂ ਲੱਗਦਾ ਵੀ ਮੈਂ ਆਹ ਚੀਜ਼ ਕਰਨੀ ਹੈ ਆਹ ਨਹੀਂ ਕਰਨੀ ਮੈਨੂੰ ਇੰਨਾ ਪਤਾ ਸੀ ਮਿਲਟਰੀ ਦੇ ਵਿੱਚ ਹੋਰ ਕੁਛ ਨਹੀਂ ਤੇ ਪੂਰਾ ਡਿਸਪਲਿਨ ਤਾਂ ਸਿੱਖ ਕੇ ਪੂਰਾ ਆਪ ਨੂੰ ਇਹ ਮੈਨੂੰ ਪੱਕਾ ਪਤਾ ਸੀ and this discipline is something ਜੋ ਸਿਰਫ ਤੁਹਾਡੀ ਸਰਵਿਸ ਦੇ ਵਿੱਚ ਨਹੀਂ ਜ਼ਿੰਦਗੀ ਦੇ ਕਿੰਨੇ ਕੋਨਿਆਂ ਦੇ ਵਿੱਚ ਉਹ ਚੀਜ਼ ਕੰਮ ਆਉਂਦੀ ਹੈ I mean if you are taught discipline at an early age ਅੱਗੇ ਜਾ ਕੇ ਤੁਸੀਂ ਕੀ ਕੁਛ ਨਹੀਂ accomplish ਕਰ ਸਕਦੇ just look at your own example Pradeep ji but this military ਦੇ ਨਾਲ service armed services ਦੇ ਨਾਲ ਵਾਸਤਾ ਸਿਰਫ ਤੁਹਾਡਾ ਨਹੀਂ ਤੁਹਾਡੇ ਪਰਿਵਾਰ ਦੇ ਤੌਰ ਤੇ ਵੀ ਹੈਗਾ your missus also has benefited from service so ਮੈਂ ਚਾਹਾਂਗੀ ਤੁਸੀਂ ਥੋੜਾ ਜਿਹਾ ਸਾਨੂੰ ਉਸ ਪਾਸੇ ਵੀ ਦੱਸੋ how has the being associated with the armed services ਤੁਹਾਨੂੰ ਕਿੰਨੇ ਵੱਖ-ਵੱਖ ਏਰੀਆਜ਼ ਦੇ ਵਿੱਚ ਇਸ ਚੀਜ਼ ਦਾ ਫਾਇਦਾ ਹੋਇਆ ਹੈ ਸੋ ਅਸ਼ਮਿਤਾ ਜੀ ਇਹ ਮੈਨੂੰ ਪੌਜ਼ ਕਰ ਦਿਓ ਜਾਂ ਹੱਥ ਰੇਜ਼ ਕਰ ਦਿਓ ਕਿਉਂਕਿ ਆਨਸਰ ਲੰਬਾ ਵੀ ਹੋ ਸਕਦਾ ਪਰ ਮੈਂ ਤਹਿ ਦਿਲੋਂ ਪਹਿਲੀ ਗੱਲ ਤਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਕ ਤਰ੍ਹਾਂ ਦਾ ਮੈਨੂੰ ਵੈਸਲ ਦਿੱਤੀ ਕਿ ਜਿੱਥੇ ਕਿ ਮੈਂ ਬੋਲ ਸਕਦਾ ਕਿਉਂਕਿ ਮੇਰੇ ਅੰਦਰੋਂ ਮੈਨੂੰ ਹਮੇਸ਼ਾ 18 ਸਾਲ ਹੋ ਗਏ ਮੈਨੂੰ ਮਿਲਟਰੀ ਦੇ ਵਿੱਚ ਹੁਣ 4 ਸਾਲ ਐਕਟਿਵ ਡਿਊਟੀ ਤੇ ਬਾਕੀ 14 ਸਾਲ ਰਿਜ਼ਰਵ ਦੇ ਵਿੱਚ ਹੋ ਗਏ ਤੇ ਮੇਰੇ ਅੰਦਰੋਂ ਇੱਕ ਚਾਹਤ ਹੈ ਕਿ ਆਪਣੀ ਕੌਮ ਦੇ ਵਿੱਚ ਨਾ ਮਿਲਟਰੀ ਦੀ ਵੱਧ ਗੱਲ ਕੀਤੀ ਜਾਵੇ ਆਪਣੇ ਬੈਨੀਫਿਟ ਸਮਝਾਏ ਜਾਣ ਕਿਉਂਕਿ ਆਪਣੇ ਮਿਸਕਨਸੈਪਸ਼ਨ ਆ ਕਿ ਮਿਲਟਰੀ ਦੇ ਵਿੱਚ ਜੀ ਹਾਂਜੀ ਲੜਾਈ 'ਚ ਜਾਣਾ ਪੈਂਦਾ ਕੁਛ ਮਿਲਦਾ ਨਹੀਂ ਕੁਛ ਖਾਸ ਨਹੀਂ ਤੇ ਜਾਂ ਆਪਾਂ ਪੇ ਫੋਕਸ ਕਰ ਲੈਂਦੇ ਆ ਵੀ ਮਿਲਟਰੀ ਦੇ ਵਿੱਚ ਪੇ ਬਹੁਤ ਘੱਟ ਮਿਲਦੀ ਹੈ ਜੀ ਵੀ ਨਹੀਂ ਜੀ ਆਹ ਬੈਟਰ ਹੈ ਵੀ ਨਹੀਂ ਮੇਰਾ ਪੁੱਤ ਇੰਜੀਨੀਅਰ ਮੈਂ ਜਾਂ ਮੇਰੀ ਡਾਕਟਰ ਬਣੇ ਜਾਂ ਏਦਾਂ ਉਹ ਕਿਉਂਕਿ ਆਪਾਂ ਨੂੰ ਉਹ ਪੂਰੀ ਚੀਜ਼ ਦੀ ਅੰਡਰਸਟੈਂਡਿੰਗ ਨਹੀਂ ਹੈਗੀ
ਸੋ ਮੈਂ ਥੋੜਾ ਜਿਹਾ ਪਹਿਲਾਂ ਜਾਣਾ ਵੀ ਦੋ ਕੰਪੋਨੈਂਟਸ ਨੇ ਮਿਲਟਰੀ ਦੇ। ਇੱਕ ਤਾਂ ਹੁੰਦਾ ਐਕਟਿਵ ਡਿਊਟੀ, ਜਿੱਥੇ ਕਿ ਤੁਸੀਂ 24 ਘੰਟੇ ਆਪਣੇ 24 ਘੰਟੇ ਮਿਲਟਰੀ ਲਈ ਕੰਮ ਕਰਦੇ ਹੋ, ਰਾਈਟ, 5 days a week, ਜਾਣੀ ਕਿ ਤੁਸੀਂ ਹੋਰ ਕੋਈ ਜੌਬ ਨਹੀਂ ਕਰ ਸਕਦੇ, ਇਕੱਲਾ ਬਸ ਮਿਲਟਰੀ। ਐਕਟਿਵ ਡਿਊਟੀ ਮੀਨਿੰਗ ਐਕਟਿਵਲੀ ਇਨ ਦ ਮਿਲਟਰੀ। ਰਿਜ਼ਰਵ ਕੰਪੋਨੈਂਟ ਹੁੰਦਾ ਕਿ ਤੁਹਾਨੂੰ ਸਾਲ ਦੇ ਵਿੱਚ 2 ਦਿਨ ਮਹੀਨੇ ਦੇ, ਜਨਰਲੀ 1 weekend a month ਹੁੰਦੀ ਹੈ, ਸੈਟਰਡੇ ਸੰਡੇ ਮੇਰੇ ਲਈ ਪਹਿਲੀ ਵੀਕਐਂਡ ਮਹੀਨੇ ਦੀ ਉਹ ਹੁੰਦੀ ਹੈ, ਤੇ 15 ਦਿਨ ਲਗਾਤਾਰ। So ends up being what, 39 days I think roughly, if I'm doing my math right. So ਉਸ ਹੈਗੀ ਰਿਜ਼ਰਵ ਕੰਪੋਨੈਂਟ, ਉਹਦੇ ਵਿੱਚ ਤੁਸੀਂ ਕਿਸੇ ਹੋਰ ਵੀ ਜੌਬ ਕਰ ਸਕਦੇ ਹੋ ਐਕਸੈਟਰਾ। ਸੋ ਆਈ ਵਾਂਟ ਟੂ ਮੇਕ ਸ਼ੋਰ ਵੀ ਦੋ ਕੰਪੋਨੈਂਟ ਆਪਾਂ ਨੂੰ ਪੂਰੀ ਚੰਗੀ ਤਰ੍ਹਾਂ ਸਮਝਿਆ, ਐਕਟਿਵ ਡਿਊਟੀ ਕੀ ਹੈ ਤੇ ਰਿਜ਼ਰਵ ਕੀ ਹੈ। ਸੋ ਮੈਂ 4 ਸਾਲ ਐਕਟਿਵ ਡਿਊਟੀ ਲਾਏ ਸੀਗੇ ਤੇ ਰਿਜ਼ਰਵ ਲਾਏ ਸੀਗੇ। ਸੋ ਜਿਹੜੀ ਹੁਣ ਸੈਕੰਡਲੀ ਗੱਲ ਆਉਂਦੇ ਆ, ਮਿਲਟਰੀ ਦੇ ਵਿੱਚ ਇਹ ਨਹੀਂ ਹੈਗਾ ਕਿ ਆਪਾਂ ਇਕੱਲੇ ਜਾਂਦੇ ਹਾਂ ਜੀ, ਆਪਾਂ ਉਸ ਕੁਛ ਡਿਸਪਲਿਨ ਸਿੱਖ ਕੇ ਆਉਂਦੇ ਹਾਂ। Obviously it's one big component. Military ਹਮੇਸ਼ਾ, especially Air Force and Navy, Army and Marines, they give you a job. You first have to go through a boot camp. When you boot camp, ਜਿੱਥੇ ਕਿ ਕਹਿੰਦੇ ਵੀ ਪ੍ਰਦੀਪ ਸਿੰਘ ਨੂੰ ਪ੍ਰਦੀਪ ਸਿੰਘ ਦੀ ਨਾ ਮੂਰਤੀ ਉਤਾਰ ਕੇ ਤੇ ਉਹਨੂੰ ਫੌਜੀ ਪ੍ਰਦੀਪ ਸਿੰਘ ਬਣਾਇਆ ਜਾਂਦਾ। ਵਾਓ। Armed Forces ਦੀ boot camp ਹੁੰਦੀ, ਜਿੱਥੇ ਕਿ ਬੜੀ ਰਫ ਹੁੰਦੀ ਐਕਚੁਅਲੀ ਉਹ, especially back in those days is much harder. ਹੁਣ ਤਾਂ ਥੋੜਾ ਜਿਹਾ ਚੇਂਜਸ ਆ ਗਈਆਂ। ਸੋ ਉਹਦੇ ਵਿੱਚ ਉਹ ਪੂਰਾ ਤੁਹਾਨੂੰ ਫੌਜੀ ਬਣਾਇਆ ਜਾਂਦਾ ਪ੍ਰੋਪਰ। ਉਸ ਤੋਂ ਬਾਅਦ ਤੁਹਾਨੂੰ ਐਜੂਕੇਸ਼ਨ ਦਿੱਤੀ ਜਾਂਦੀ ਹੈ। ਐਜੂਕੇਸ਼ਨ ਕਾਹਦੀ ਦਿੱਤੀ ਜਾਂਦੀ ਹੈ? ਜਿਹੜੀ ਤੁਸੀਂ ਜੌਬ ਲਈ ਸਾਈਨ ਅਪ ਕਰਦੇ ਹੋ। ਸੋ ਫਿਰ ਮੇਰੇ ਲਈ ਮੈਂ IT ਸਾਈਡ ਜੌਬ ਸ਼ੁਰੂ ਕੀਤੀ ਸੀ ਮਿਲਟਰੀ ਦੇ ਵਿੱਚ, ਜਿੱਥੇ ਕਿ ਮੈਨੂੰ IT ਸਾਈਡ ਉਹਨਾਂ ਨੇ ਪੂਰਾ ਟ੍ਰੇਨਿੰਗ ਕੀਤਾ। ਮੇਰੇ ਲਈ 8 ਮਹੀਨੇ ਦੀ ਟ੍ਰੇਨਿੰਗ ਸੀਗੀ ਉਹ ਐਕਚੁਅਲੀ ਮਿਸਿਸਿਪੀ। ਸੋ ਥਿੰਕ ਅਬਾਊਟ, ਡਿਸਪਲਿਨ ਸਿੱਖ ਲਿਆ, ਮਿਲਟਰੀ ਭਰਤੀ ਹੋ ਗਈ, ਹੁਣ ਤੁਹਾਨੂੰ ਉਹਨਾਂ ਨੇ ਜੌਬ ਸਿਖਾਉਣੀ ਹੈ, ਫਿਰ ਤੁਸੀਂ ਆਪਦੀ ਉਹ ਜੌਬ ਪਰਫਾਰਮ ਕਰਨੀ ਆ। ਹੁਣ ਤੁਸੀਂ ਮੈਨੂੰ ਦੱਸੋ, ਮੇਰੀ ਪਹਿਲੀ ਡਿਊਟੀ ਜਾਪਾਨ ਦੇ ਵਿੱਚ ਸੀ। ਕਿੱਥੇ ਮੈਂ ਜਾਪਾਨ ਘੁੰਮ ਹੋਣਾ ਸੀ? ਨਹੀਂ ਤਾਂ ਜਾਪਾਨ ਵੀ ਨਹੀਂ ਸੀ, ਓਕਿਨਾਵਾ ਸੀਗੀ ਐਕਚੁਅਲੀ, ਆਈਲੈਂਡ ਸੀ। ਵਾਓ, small little island. ਉਸ ਤੋਂ ਬਾਅਦ I had a chance to go to Germany, Iraq, Kuwait, multiple different countries, live all over US, Mississippi, Florida, etc. ਜੇ ਮੈਂ ਕੱਲਾ UC ਡੇਵਿਸ ਜਾਂਦਾ, ਚਲੋ ਵੱਖਰੀ ਸੈਗਮੈਂਟ ਹੋਣੀ ਸੀ, ਪਰ I would have not had a chance to tour the world. ਜੇ ਤੁਸੀਂ ਟੂਰ ਕਰਦੇ ਦੁਨੀਆ, ਜੇ ਤੁਸੀਂ ਜਾਪਾਨ 'ਚ ਰਹਿੰਦੇ ਹੋ, ਤੁਹਾਨੂੰ ਸਿੱਖਣ ਨੂੰ ਮਿਲਦਾ ਕਿ ਉੱਥੇ ਦੇ ਲੋਕ ਕਿਵੇਂ ਬਿਹੇਵ ਕਰਦੇ ਆ। Think about what it does to you as just your own growth. Not only you're learning discipline, you're learning job, but you're learning how people operate in different platforms. And at such a young age, so much structure. I mean, it's like you said, right? कि उस उम्र दे विच सिर्फ अगर traditional path वेखना होए, you know, some of those opportunities ਉਹ ਤਾਂ ਕਦੀ ਤੁਹਾਡੇ ਅੱਗੇ ਆਂਦੀ ਵੀ ਨਹੀਂ ਹੈਗੀਆਂ, to be able to see the world, to learn the discipline, to have the structure to do it, and ਪਤਾ ਹੈ ਕਿ ਤੁਹਾਨੂੰ ਇਸ ਚੀਜ਼ ਤੋਂ ਇੱਕ concrete objective, ਇੱਕ concrete benefit ਮਿਲਣਾ ਹੈ ਬਾਅਦ 'ਚ, right? Please go on. ਸੋ ਮੈਂ ਇਹ ਕਹਿ ਰਿਹਾ ਸੀਗਾ ਵੀ ਜਦੋਂ ਤੁਸੀਂ ਉਦੋਂ ਹੁੰਦੇ ਹੋ ਤਾਂ ਆਪਾਂ ਨੂੰ ਇਹੀ ਹੁੰਦਾ ਵੀ ਠੀਕ ਹੈ ਜੀ ਮੈਂ ਮਿਲਟਰੀ ਦੀ ਜੌਬ ਕਰਦਾ, ਪਰ ਉਦੋਂ ਇੰਨਾ ਸ਼ੁਕਰ ਹੈ ਕਿ ਮੈਂ ਇੱਕ ਚੀਜ਼ ਜ਼ਰੂਰ ਸਿੱਖੀ ਵੀ always have a mentor. And I think we all need that in life. Always have somebody that you could talk to, somebody that can guide you in the right direction, right? So ਉਹ 4 ਸਾਲਾਂ ਦੇ ਵਿੱਚ ਮੈਂ ਹੌਲੀ ਹੌਲੀ ਸਿੱਖਣਾ ਸ਼ੁਰੂ ਕੀਤਾ ਵੀ ਕੱਲਾ ਮਿਲਟਰੀ ਦੇ ਵਿੱਚ ਜਿਹੜੀ ਮੈਂ ਜੌਬ ਸਿੱਖ ਰਿਹਾ ਵਾਂ, ਕੱਲੀ ਉਹ ਤੋਂ ਬਿਨਾਂ ਬਹੁਤ benefits ਨੇ, and I think one of them we will touch on, which my wife had a chance to enjoy. ਸੋ ਮਿਲਟਰੀ ਆਬਵੀਅਸਲੀ ਤੁਹਾਨੂੰ ਡਿਸਪਲਿਨ ਸਿਖਾਉਂਦੀ ਆ, ਤੁਹਾਨੂੰ ਜੌਬ ਦਿੰਦੀ ਆ, ਤੁਹਾਨੂੰ ਪੇ ਵੀ ਕਰਦੀ ਆ, ਪਰ ਇਮੈਜਿਨ ਜਿਹੜੀ ਵੀ ਤੁਸੀਂ ਉਹ ਜੌਬ ਸਿੱਖਦੇ ਹੋ, ਤੁਸੀਂ ਉਹ ਜੌਬ ਸਿੱਖ ਕੇ ਬਾਹਰ ਕੀ ਕਰ ਸਕਦੇ ਹੋ। ਵੈਰੀ ਟਰੂ। ਮੈਂ 4 ਸਾਲ ਨਿਕਲਣ ਤੋਂ ਬਾਅਦ ਵਿੱਚੋਂ IT ਮੈਂ ਮਿਲਟਰੀ ਦੇ ਵਿੱਚ ਸਿੱਖੀ, and I landed a job with Cisco. I think we all know CISCO. We all know Cisco, yes, absolutely. Cisco. Right? I would have never had that opportunity if it wasn't for the military, right? Wow. So that's a huge plus. And along with that, you also have what's called the GI Bill in the military. Yes. Right? So GI Bill, I think apne kai audience nu ya viewers nu pata hona, looks like thonu aap nu bhi changi tarah pata va. You pay into something that could later be used thodi aap di education lai, thode bachchiyan di education lai, and thode spouse di education lai. And I think we'll touch more on that. My wife ended up getting her second master's. Not only they paid her schooling and her books, but they paid her to go to school. Wow. ਤੁਸੀਂ ਸੋਚ ਕੇ ਦੇਖੋ, ਮਿਲਟਰੀ ਨੇ ਮੇਰੀ ਵਾਈਫ ਨੂੰ ਕੱਲਾ ਪੜ੍ਹਾਈ ਦਾ ਖਰਚਾ ਨਹੀਂ ਦਿੱਤਾ, ਬੁੱਕਸ ਦਾ ਦਿੱਤਾ, ਪਰ ਉਹਨੂੰ ਪੜ੍ਹ ਘਰੇ ਜੋ ਉਹਦੇ ਆਪਣੇ ਘਰ ਦਾ ਖਰਚਾ ਵੀ ਦਿੱਤਾ। Where else can you get that? ਕਿੰਨੀ ਵੱਡੀ ਗੱਲ ਹੈ, ਕਿੰਨੀ ਵੱਡੀ ਗੱਲ ਹੈ। And you know, it's ਹਰ ਇੱਕ ਚੀਜ਼ ਨੂੰ ਵੇਖਣ ਦਾ ਇੱਕ ਨਜ਼ਰੀਆ ਹੁੰਦਾ ਹੈ, ਰਾਈਟ? ਅਕਸਰ ਖਾਸ ਕਰਕੇ ਜੋ ਕੁਛ ਸੈਗਮੈਂਟ ਹੈਗਾ ਇਸ ਮੁਲਕ ਦੀ ਪੋਪੂਲੇਸ਼ਨ ਦਾ, ਉਹ ਕਹਿੰਦੇ ਕਿ ਦੇਖੋ, ਯੂਨਾਈਟਿਡ ਸਟੇਟਸ ਦੁਨੀਆ ਦਾ ਸਭ ਤੋਂ ਵੱਡਾ
ਸਪੈਂਡਰ ਹੈਗਾ ਜਿੱਥੇ ਤੱਕ ਮਿਲਟਰੀ ਐਂਡ ਡਿਫੈਂਸ ਸਪੈਂਡਿੰਗ ਦੀ ਗੱਲ ਆਉਂਦੀ ਹੈ, ਬਟ ਪਾਰਟ ਆਫ that spending isn't just buying bombs and sending soldiers to war. So much of that spending is programs like this, right? ਜਿਨ੍ਹਾਂ ਦੇ ਕਰਕੇ ਇੱਥੇ ਦੇ ਰਹਿਣ ਵਾਲੇ ਲੋਕਾਂ ਨੂੰ ਕਿੰਨੇ ਫਾਇਦੇ ਹੋ ਰਹੇ, ਉਹਨਾਂ ਦੇ ਪਰਿਵਾਰਾਂ ਨੂੰ ਗਾਂਗੇ ਕਿੰਨੇ ਫਾਇਦੇ ਹੋ ਰਹੇ ਹੈ। ਬਟ the crux of that is ਕਿ ਤੁਹਾਨੂੰ ਉਨ ਚੀਜ਼ਾਂ ਬਾਰੇ ਪਤਾ ਹੋਣਾ ਚਾਹੀਦਾ, ਕਿਸ ਤਰ੍ਹਾਂ ਉਨ ਰਿਸੋਰਸਿਸ ਨੂੰ ਐਕਸੈਸ ਕਰਨਾ ਹੈ, ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। and that's why I'm so glad that you're joining us tonight and ਤੁਸੀਂ ਇਹ ਚੀਜ਼ਾਂ ਸਾਡੇ ਦਰਸ਼ਕਾਂ ਦੇ ਨਾਲ ਸ਼ੇਅਰ ਕਰ ਰਹੇ ਹੋ, ਖਾਸ ਕਰਕੇ ਉਨ ਪੇਰੈਂਟਸ ਦੇ ਨਾਲ ਜਿਨ੍ਹਾਂ ਦੇ ਨੌਜਵਾਨ ਬੱਚੇ ਸ਼ਾਇਦ ਇਸ ਪਾਸੇ ਸੋਚ ਰਹੇ ਹੋਣ, ਇੰਟਰਸਟ ਹੋਏ, ਬਟ ਉਹਨਾਂ ਨੂੰ ਲਾਈਕ ਯੂ ਸੈਡ ਡਰ ਹੈਗਾ ਕਿ ਮੇਰਾ ਬੱਚਾ ਕਿਤੇ ਪਤਾ ਨਹੀਂ ਕਿੱਥੇ ਉਹਨਾਂ ਨੂੰ ਸ਼ਿਪ ਕਰ ਦੇਣ ਕਿ ਦੁਨੀਆ 'ਚ ਕੀ ਕੁਛ ਹੋ ਰਿਹਾ, ਯੂ ਨੋ ਆਈ ਡੋਂਟ ਵਾਂਟ ਟੂ ਟੇਕ ਦੈਟ ਰਿਸਕ। ਵੈਲ ਦੇयर इज ਸੋ ਮਚ ਮੋਰ ਟੂ ਇਟ ਦੈਨ ਦੈਟ। ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ, ਆਨਰ ਫੀਲ ਕਰਦੇ ਹਾਂ ਉਨ ਇੰਡੀਵਿਜੂਅਲਸ ਲਈ ਜੋ ਕਿ ਆਰਮ ਸਰਵਿਸਿਜ਼ ਦੇ ਵਿੱਚ ਸੈਕਰੀਫਾਈਸ ਕਰਕੇ ਸਾਡੇ ਇਸ ਮੁਲਕ ਦੇ ਲਈ, ਇਸ ਡੈਮੋਕ੍ਰੇਸੀ ਨੂੰ ਬਚਾਉਣ ਲਈ ਆਪ ਦੀ ਜ਼ਿੰਦਗੀ ਵੀ ਵਾਰਨ ਨੂੰ ਤਿਆਰ ਹੁੰਦੇ ਆ। ਇਹ ਤਾਂ ਇੱਕ ਬੜਾ ਹਾਈ ਲੈਵਲ ਇੱਕ ਪਰਸਪੈਕਟਿਵ ਹੈ ਜਦੋਂ ਤੁਸੀਂ ਸਰਵਿਸ ਜਾਂ ਮਿਲਟਰੀ, ਏਅਰ ਫੋਰਸ, ਨੇਵੀ ਇਹੋ ਜਿਹੀ ਚੀਜ਼ਾਂ ਬਾਰੇ ਸੋਚਦੇ ਹੋ, ਖਾਸ ਕਰਕੇ ਅਗਰ ਤੁਸੀਂ ਆਪਣੇ ਬੱਚਿਆਂ ਬਾਰੇ ਸੋਚੋ ਕਿ ਉਹਨਾਂ ਨੇ ਇਸ ਪਾਸੇ ਸਰਵਿਸ ਵਿੱਚ ਜਾਣਾ ਹੈ, ਕੀ ਹੋਏਗਾ। Well, there's another side to it. ਇੱਥੇ ਦੀ ਆਰਮ ਸਰਵਿਸਿਜ਼ ਜੋ ਕਿ arguably ਦੁਨੀਆ ਦੀ most well-funded ਡਿਫੈਂਸ ਪ੍ਰੋਗਰਾਮ ਹੈਗਾ, ਉਹਦੇ ਵਿੱਚ ਕਿੰਨੀ ਸਹੂਲਤਾਂ ਹੈਗੀਆਂ ਜਿਹਦੇ ਵਿੱਚ ਘੱਟ ਰਿਸਕ ਤੇ ਹਾਈ ਰਿਵਾਰਡ। ਅਗਰ ਤੁਹਾਨੂੰ ਉਹਨਾਂ ਨੂੰ ਇਸਤੇਮਾਲ ਕਰਨਾ ਹੈ, ਉਹਨਾਂ ਦੇ ਬਾਰੇ ਜਾਣਕਾਰੀ, ਉਹਨਾਂ ਰਿਸੋਰਸਿਸ ਨੂੰ ਕਿਸ ਤਰ੍ਹਾਂ ਅਵੇਲ ਕਰਨਾ ਹੈ, ਉਹਦੇ ਬਾਰੇ ਪਤਾ ਹੋਏ। ਸੋ ਇਹੀ ਕੁਛ ਦੱਸਣ ਲਈ ਸਾਡੇ ਨਾਲ ਇੱਕ ਬਹੁਤ ਹੀ ਇੰਟਰਸਟਿੰਗ ਇੰਡੀਵਿਜੂਅਲ ਜੁੜੇ ਹੋਏ ਹਨ। ਫਰਸਟ ਸਰਜੈਂਟ ਵਿਦ ਦ ਏਅਰ ਫੋਰਸ, CEO ਐਂਡ ਫਾਊਂਡਰ ਆਫ T3RA Logistics, T3RA, Pradeep Singh ji. Welcome back. Pradeep ji, what a great kind of origin story, right? ਤੁਹਾਡੀ ਸ਼ੁਰੂਆਤ ਕਿਸ ਤਰ੍ਹਾਂ ਇਸ ਪਾਸੇ ਹੋਈ, and I'm sure there's so many kids ਜੋ ਕਿ ਸੁਣ ਰਹੇ ਹੋਣੇ ਜਾਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਸੁਣ ਰਹੇ ਹਨ ਜਿਨ੍ਹਾਂ ਦੇ ਕੁਝ ਇਹੋ ਜਿਹੇ ਖਿਆਲਾਤ ਹੈਗੇ ਕਿ ਸ਼ਾਇਦ ਕਾਲਜ ਉਹਨਾਂ ਲਈ ਸਹੀ ਚੋਇਸ ਨਹੀਂ ਹੈ, ਖਾਸ ਕਰਕੇ ਅੱਜ ਦੀ ਡੇਟ ਦੇ ਵਿੱਚ। ਆਈ ਮੀਨ ਤੁਸੀਂ ਕਾਲਜ ਯੂ ਨੋ अर्ਲੀ 2000s ਦੇ ਵਿੱਚ ਉਸ ਟਾਈਮ ਇਹ ਮੋੜ ਤੁਹਾਡੇ ਅੱਗੇ ਆਇਆ, ਬਟ ਅੱਜ ਦੀ ਡੇਟ ਦੇ ਵਿੱਚ ਬੱਚੇ ਅਕਸਰ ਕਹਿੰਦੇ ਹੈ that college is just a big business. It's you know, it's just a way for these schools to make money. ਕਿ ਡਿਗਰੀ ਤਾਂ ਸਿਰਫ ਇੱਕ ਕਾਗਜ਼ ਹੈ, ਉਹਦੇ ਨਾਲ you know ਤੁਹਾਨੂੰ ਸਟੂਡੈਂਟ ਲੋਨ ਦੇ ਦਿੰਦੇ ਹੈ, ਅੱਗੇ ਕੀ ਤੁਸੀਂ ਕਰ ਸਕਦੇ ਹੋ, ਰਾਈਟ। ਬਟ alternatively ਅਗਰ ਆਰਮ ਸਰਵਿਸਿਜ਼ ਦੇ ਵਿੱਚ ਜਾਣਾ ਹੋਏ, ਬੱਚਿਆਂ ਨੂੰ ਪਤਾ ਹੋਣਾ ਚਾਹੀਦਾ, ਮਾਂ ਪਿਓ ਨੂੰ ਪਤਾ ਹੋਣਾ ਚਾਹੀਦਾ that it's more than just going out into war, right? So ਤੁਹਾਡੀ ਸ਼ੁਰੂਆਤ ਏਅਰ ਫੋਰਸ ਦੇ ਨਾਲ ਹੋਈ, you got to see the world, ਤੁਹਾਡੇ ਪਰਿਵਾਰ ਨੂੰ ਵੀ ਫਾਇਦਾ ਹੋਇਆ, but after that, even despite your amazing job at Cisco, one of the biggest tech companies in the world, ਤੁਸੀਂ ਇੱਕ ਵੱਖਰੇ ਪਾਸੇ ਤੁਰੇ। T3RA was born. Tell us about T3RA Logistics. How did you transition from Cisco to doing your own thing? That's a great question, as you asked some amazing questions. So the T3RA Logistics, ਹੋਇਆ ਕੀ ਜੀ, ਮੇਰੇ ਹਮੇਸ਼ਾ ਇੱਕ ਦਿਲ ਦੇ ਵਿੱਚ ਹੁੰਦੀ ਸੀਗੀ ਕਿ ਆਪਾਂ ਜੋ big corporations ਲਈ ਕੰਮ ਕਰਦੇ ਆ, you know, there's multiple ways. ਹੁੰਦਾ ਕੀ ਹੈ ਵੀ ਬੰਦਾ ਆਪਾਂ ਇੱਕ ਜੌਬ ਕਰਦਾ, once you get bored or you become complacent, then you know you progress to a next job, and I did that very well at Cisco. But one of the things I always had is I wanted to do something for the veterans. ਤੇ ਮੈਨੂੰ ਹਮੇਸ਼ਾ ਇਹ ਮੈਨੂੰ ਚੀਜ਼ ਨਹੀਂ ਕਦੇ ਵੀ ਭੁੱਲਦੀ, ਤੇ ਮੇਰੇ ਪੇਰੈਂਟਸ ਨੂੰ ਨਹੀਂ ਭੁੱਲਦੀ, ਪਰਿਵਾਰ ਨੂੰ ਨਹੀਂ ਭੁੱਲਦੀ ਕਿ ਜਿੱਥੇ ਜੋ ਕੁਛ ਮੈਂ ਸਿੱਖਿਆ ਉਹਦੀ ਸ਼ੁਰੂਆਤ ਮਿਲਟਰੀ ਦੇ ਵਿੱਚੋਂ ਹੋਈ ਸੀਗੀ। ਤੇ ਇੰਨੇ ਸਾਲਾਂ ਬਾਅਦ ਮੈਨੂੰ ਆਈ ਸੀ ਕੁਛ ਨਾ ਕੁਛ ਮਿਲਟਰੀ ਵੀ ਕੀਤਾ ਜਾਵੇ, ਉਹਦੇ ਲਈ ਕਰਨ ਲਈ ਇੱਕ ਬਿਜ਼ਨਸ ਵੈਸਲ ਜ਼ਰੂਰੀ ਸੀਗੀ। ਤੇ ਉਹ ਬਿਜ਼ਨਸ ਵੈਸਲ ਸ਼ੁਰੂਆਤ ਹੋਈ ਕਿ 2018 ਦੇ ਵਿੱਚ ਮੈਂ ਐਕਚੁਅਲੀ ਇੱਕ ਸਟਾਰਟਅਪ ਟੈਕਨੋਲੋਜੀ ਬੇਸਡ ਲੌਜਿਸਟਿਕ ਕੰਪਨੀ ਵਿੱਚ ਇਨਵੈਸਟ ਕੀਤਾ ਸੀਗਾ ਐਜ਼ ਅ ਸਟਾਰਟਅਪ, ਰਾਈਟ। ਉੱਥੇ ਉਹਨਾਂ ਨੇ ਮੈਨੂੰ ਬੋਰਡ ਸੀਟ ਦਿੱਤੀ ਤੇ ਉੱਥੇ ਮੈਂ ਲੌਜਿਸਟਿਕਸ ਬਾਰੇ ਸਿੱਖਣਾ ਸ਼ੁਰੂ ਕੀਤਾ। ਬਿਫੋਰ ਦੈਨ ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਵੀ ਲੇਨ ਕੀ ਹੁੰਦੀ ਆ, ਪਤਾ ਸੀ ਵੀ ਟਰੱਕ ਕੀ ਹੁੰਦਾ, ਪਰ ਲੇਨ ਦਾ ਵੀ ਨਹੀਂ ਪਤਾ ਸੀ ਜਿਹੜੀ ਕੋਈ। ਤੇ ਐਕਚੁਅਲੀ ਯੂ ਗੋਣਾ ਲਾਫ, ਜੇ ਕੋਈ ਨਾ ਆਪਣੇ ਟਰੱਕ ਡਰਾਈਵਰ ਵੀਰ ਭਾਈ ਉਹਨੇ ਇਕੱਠੇ ਬਹਿ ਕੇ ਗੱਲਬਾਤ ਕਰ ਦਿੰਦੇ ਸੀ, ਮੈਨੂੰ ਹੁੰਦਾ ਸੀ ਵੀ ਯਾਰ ਮੈਨੂੰ ਤਾਂ ਕੁਛ ਪਤਾ ਹੀ ਨਹੀਂ ਇਹਨਾਂ ਬਾਰੇ, ਹਨਾ, ਇੱਕ ਬੰਦੇ ਆ। ਤੇ ਉਹ ਇਨਵੈਸਟਮੈਂਟ ਦੇ ਬਾਅਦ ਦੇ ਵਿੱਚੋਂ ਹੌਲੀ ਹੌਲੀ ਪਤਾ ਕਰਨਾ ਸ਼ੁਰੂ ਕੀਤਾ ਕਿ ਦਿਸ ਇਜ਼ ਅ ਗ੍ਰੇਟ ਵੈਸਲ,
ਜਿਹੜੀ ਕਿ ਕੁਝ ਟੈਕਨੋਲੋਜੀ ਲੈਕ ਕਰਦੀ ਆ, ਕੁਝ ਡਿਸਪਲਿਨ ਕੰਪੋਨੈਂਟ ਜਿਹੜੇ ਆਪਾਂ ਕਹਿ ਸਕਦੇ, ਮੈਂ ਨਹੀਂ ਕਹਿੰਦਾ ਲੈਕ ਕਰਦੀ ਆ, but transparency that needs to be brought out. So in 2021, me and two other amazing business partners who I think you guys saw the picture, Amandeep and Mukesh, we started a company, T3RA Logistics, without a whole lot of knowledge. But one thing what we knew, that every one of us had discipline. We all had something that other person didn't have. So I brought the veteran, the sales component. Amandeep Birji brought the logistics knowledge of it, and Mukesh very strategic, very, very strategic. And we knew that if we combined our forces together, we can make something out of nothing, right? And that's what we actually started T3RA Logistics, 2021. Wow. I know this is a small question, maybe a quick answer, but na kinne chuniya, how did you come up with this name? It's such a nice play on Babe Nanak di 13, but it also sounds like a very serious logistic tech company name at the same time. So tell us about the name. एक क्रेडिट अमनदीप वीर जी ਨੂੰ ਜਾਊਗਾ ਜੀ, ਜਿਹੜੇ ਮੇਰੇ ਇੱਕ ਬਿਜ਼ਨਸ ਪਾਰਟਨਰ ਤੇ 13 ਆਪਣੇ ਵੀ ਗੁਰਸਿੱਖ ਨੇ, ਉਹ ਵੀ ਪੂਰੇ ਬਾਣੇ ਦੇ ਵਿੱਚ ਨੇ, ਤੇ ਉਹਨਾਂ ਦਾ ਇਹ ਆਈਡੀਆ ਸੀਗਾ ਵੀ ਆਪਾਂ ਨਾਂ ਰੱਖੀਏ 13, ਵੀ ਜ਼ਿੰਦਗੀ ਦੇ ਵਿੱਚੋਂ ਆਪਾਂ ਆਏ ਆ ਤੇ ਨਿਕਲ ਜਾਣਾ। ਤੇ ਇਹਦੇ ਵਿੱਚ ਦੋ ਕੰਪੋਨੈਂਟ, ਇੱਕ ਤਾਂ 13 ਗੁਰੂ ਨਾਨਕ ਦੇਵ ਜੀ ਸਿਧਾਂਤਾਂ ਦੀ ਤੁਸੀਂ ਗੱਲ ਕਰਦੇ ਹੋ 13, ਤੇ ਮੇਰੇ ਲਈ ਇੱਕ ਇਹ ਚੀਜ਼ ਹੋਰ ਬਹੁਤ ਵੱਡੀ ਗੱਲ ਹੈ ਕਿ we are a veteran owned and veteran operated business. ਸੋ 13 ਕੱਲਾ ਨਾਰਾ ਹੁੰਦੀ ਗੁਰੂ ਨਾਨਕ ਦੇਵ ਜੀ ਸਿਧਾਂਤਾਂ ਤੇ, ਅਤੇ ਗੁਰੂ ਨਾਨਕ ਦੇਵ ਜੀ ਸਿਧਾਂਤਾਂ ਨੂੰ ਫਾਲੋ ਕਰ ਰਹੇ ਆਪਾਂ ਵੈਟਰਨਸ ਨੂੰ ਇੱਥੇ ਕੰਮ ਤੇ ਬਹੁਤ ਰੱਖਦੇ ਹਾਂ। ਤੇ ਆਪਣੀ ਇਹਦੇ ਵਿੱਚ 13 ਦੇ ਵਿੱਚ ਕਾਫੀ ਜਾਣੇ ਬੰਦੇ ਜਿਹੜੇ ਆਪਰੇਸ਼ਨ ਦੇ ਵਿੱਚ ਆ, ਸੇਲਸ ਦੇ ਵਿੱਚ ਆ, ਉਹ ਐਂਡ ਆਪਾਂ ਐਕਚੁਅਲੀ ਲੋਡ ਵੀ ਮਿਲਟਰੀ ਦੇ ਬਹੁਤ ਜ਼ਿਆਦਾ ਕਰਦੇ ਆ। ਅੱਛਾ ਜੀ। So it allows us to give back. Wow. Right? So that's the whole idea there. Wow. And tell me a little bit about some of the company culture, right? Because businesses ta saadi community de vich kinne loki apne businesses run kar rahe hai, but sometimes this eh jo environment, professional environment ਅਸੀਂ ਵੇਖਦੇ ਹਾਂ, ਇਹ ਕਹਿਣਾ ਬਹੁਤ ਸੌਖਾ ਹੈ ਕਿ ਅਸੀਂ ਸਾਰੇ ਪਰਿਵਾਰਿਕ ਤੌਰ ਤੇ ਇਕੱਠੇ ਰਲ ਕੇ ਕੰਮ ਕਰਦੇ ਹਾਂ ਜਾਂ ਵਧੀਆ ਮਾਹੌਲ ਹੈ, but ਸਾਡੇ ਦਰਸ਼ਕ ਇਹ ਤਸਵੀਰਾਂ ਵੇਖ ਰਹੇ ਹੈ, you guys are genuinely doing this, right? You have pictures with everyone's kids in the office, you're playing golf, like ਲੱਗਦਾ ਹੈ ਕਿ ਮਸਤੀ ਮੌਜਾਂ ਹੀ ਚੱਲਦੀਆਂ 13 ਲੋਜਿਸਟਿਕਸ ਦੇ ਵਿੱਚ। ਕੰਮ ਤਾਂ ਚੱਲਦਾ ਹੀ ਨਹੀਂ ਹੈ ਨਾ, ਇਦਾਂ ਹੀ ਲੱਗਦਾ ਵੀ ਕੰਮ ਤਾਂ ਕਰਦੇ ਨਹੀਂ ਹੈਗੇ। ਅੱਛਾ ਜੀ, ਇੱਕ ਅੱਖਰ ਵਰਤਿਆ ਜਾਂਦਾ ਕਮਰਾਡਰੀ ਮਿਲਟਰੀ ਦੇ ਵਿੱਚ, ਭਾਈਚਾਰਾ, ਜਿਹੜੀ ਕਿ ਫੌਜੀਆਂ ਦਾ ਭਾਈਚਾਰਾ ਹੁੰਦਾ। ਹੁਣ ਤੁਸੀਂ ਇਹ ਪੁੱਛ ਕੇ ਦੇਖੋ ਕਿ I've spent some time 4 months in Iraq, right? ਹੁਣ ਜਦੋਂ ਤੁਸੀਂ ਇਰਾਕ ਦੇ ਵਿੱਚ ਵਾਰ ਜ਼ੋਨ ਦੇ ਵਿੱਚ ਹੁੰਦੇ ਹੋ, ਤੁਹਾਨੂੰ ਮਿਲਟਰੀ ਦੇ ਵਿੱਚ ਇੱਕ ਸਿਖਾਇਆ ਜਾਂਦਾ ਕਿ ਜੇ ਕੁਝ ਮੈਨੂੰ ਹੋ ਜੇ ਤੇ ਮੇਰਾ ਇੰਨਾ ਟਰਸਟ ਹੈ ਕਿ ਜਿਹੜਾ ਮੇਰੇ ਨਾਲ ਦਾ ਬੰਦਾ ਮੈਨੂੰ ਖਿੱਚ ਕੇ ਲੈ ਆਊਗਾ ਵਾਪਸ। ਇਹਨੂੰ ਆਪਾਂ ਕਮਰਾਡਰੀ ਕਹਿੰਦੇ, ਇੱਕ ਬ੍ਰਦਰਸ਼ਿਪ ਹੁੰਦਾ, ਇੱਕ ਏਕਤਾ ਹੁੰਦੀ ਹੈ ਇੱਕ ਦੂਜਿਆਂ ਦੇ ਵਿੱਚ, ਠੀਕ ਆ। they say my 12 o'clock, my 6 o'clock, ਵੀ ਉਹਦੇ ਵਿੱਚ ਉਹ ਟਰਮਸ ਵਰਤੀਆਂ ਜਾਂਦੀਆਂ ਨੇ। ਆਪਾਂ being a veteran owned, ਆਪਾਂ ਇੱਕ ਚਲੋ ਨਾਂ ਨਹੀਂ ਵਰਤਦੇ veteran owned and operated, we actually created the same environment. Our director of operations, who you can see in the picture, Ron Steers, ex-Army. We have quite a few Army, Navy, etc. But the whole idea of bringing veterans on is to give them the same vessel that they felt, the same experience that they felt in the military, the cohesiveness, the camaraderie. And the only way you could do that, you take care of the people on the right, left, front, and behind you. You create that culture, right? ਉਹਦੇ ਨਾਲ ਜਿਹੜਾ ਮੈਨੂੰ ਕਿਸੇ ਨੇ ਗੱਲ ਕਹੀ ਸੀ ਇੰਗਲਿਸ਼ ਦੇ ਵਿੱਚ, ਮੈਂ ਪਹਿਲਾਂ ਬੋਲਦਾ, you want people to want to come to work, not have to come to work. Yes, absolutely. And it's like they say, if you love what you do, you don't work a day in your life. Agar ਤੁਹਾਨੂੰ ਆਪਣੇ ਕੰਮ ਦੇ ਨਾਲ ਇੰਨੀ, ਜਿੱਦਾਂ ਕਹਿੰਦੇ ਨਾ, ਇੰਨਾ ਮਾਣ ਮਹਿਸੂਸ ਹੁੰਦਾ, ਇੰਨੀ ਖੁਸ਼ੀ ਮਹਿਸੂਸ ਹੁੰਦੀ ਹੈ, ਤੇ ਉਹ ਤਾਂ ਫਿਰ ਕੰਮ ਰਹਿ ਹੀ ਨਹੀਂ ਜਾਂਦਾ, ਮੌਜਾਂ ਮਸਤੀਆਂ ਹੀ ਬਣ ਜਾਂਦੀਆਂ, like we're finding out here. So once again, there's so many lessons here, Pradeep ji, ਨਾ ਕਿ ਸਿਰਫ ਤੁਹਾਡੀ ਮਿਲਟਰੀ ਸਰਵਿਸ ਦੇ ਨਾਲ ਜੁੜੇ ਹੋਏ, ਤੁਹਾਡੀ ਉਸ ਤੋਂ ਬਾਅਦ ਜੋ ਤੁਸੀਂ ਪ੍ਰਾਈਵੇਟ ਸੈਕਟਰ ਦੇ ਵਿੱਚ ਕੀਤਾ ਜਾਂ ਇੰਡੀਵਿਜੂਅਲ ਤੌਰ ਤੇ ਕੀਤਾ। ਸੋ ਆਈ ਰੀਅਲੀ ਵਾਂਟ ਟੂ ਬੋਇਲ ਸਮ ਆਫ ਥੀਸ ਡਾਊਨ ਸਾਡੇ ਦਰਸ਼ਕਾਂ ਲਈ। ਮੈਂ ਇਹਨਾਂ ਨੂੰ ਇੱਕ ਵਾਰੀ ਫਿਰ ਦੁਹਰਾਉਣਾ ਚਾਹੁੰਦੀ ਹਾਂ, ਖਾਸ ਕਰਕੇ ਸਾਡੇ ਨੌਜਵਾਨ ਜੋ ਸੁਣ ਰਹੇ ਹੈ, ਜੋ ਸ਼ਾਇਦ ਇਹ ਸੋਚ ਰਹੇ ਹੋਣ ਕਿ ਪਤਾ ਨਹੀਂ ਮੇਰੇ ਲਈ ਕੀ ਫਿਊਚਰ ਵਿੱਚ ਹੈਗਾ, ਮੈਂ ਕਾਲਜ ਜਾਵਾਂ, ਕਿਸੇ ਹੋਰ ਪਾਸੇ ਜਾਵਾਂ, take some time off, maybe considering
military service, wondering ਕਿ ਉਹਨਾਂ ਦਾ ਉਹਨਾਂ ਦੇ ਅਗਲੇ 10 15 20 ਸਾਲ ਕਿੱਦਾਂ ਦੇ ਲੱਗ ਸਕਦੇ ਹੈ ਅਗਰ ਉਹ ਇਸ ਮੋੜ ਤੇ ਜਾਂਦੇ ਹੈ. So I want to once again talk a little bit about some of the big lessons here ਜੋ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ. I know there's a lot of information. ਇੱਕ ਪ੍ਰੋਗਰਾਮ ਦੇ ਵਿੱਚ ਇਹ ਬਹੁਤ ਔਖਾ ਹੈ ਦੱਸਣਾ ਲੋਕਾਂ ਨੂੰ, but we will try. Of course ਨਵੰਬਰ ਦੇ ਵਿੱਚ ਅਸੀਂ ਵੈਟਰਨਸ ਨੂੰ ਆਨਰ ਕਰਦੇ ਹਾਂ, ਵੈਟਰਨਸ ਡੇ ਮਨਾਉਂਦੇ ਹਾਂ. ਮੇ ਦੇ ਵਿੱਚ ਮੈਮੋਰੀਅਲ ਡੇ ਹੁੰਦਾ ਹੈ, ਉਹ ਵੀ ਆਰਮਡ ਫੋਰਸਿਸ ਦੇ ਨਾਲ ਜੁੜੀ ਹੋਈ ਹੌਲੀਡੇ. ਆਫ ਕੋਰਸ ਜੁਲਾਈ 4th ਅਸੀਂ ਆਨਰ ਕਰਦੇ ਹਾਂ, ਬਟ ਕਿਉਂ ਸਿਰਫ ਅਸੀਂ ਇਸ ਏਰੀਆ ਦੇ ਵਿੱਚ ਸਾਲ ਦੇ 2 3 4 ਦਿਨਾਂ ਦੇ ਵਿੱਚ ਸੋਚ ਪਾਉਂਦੇ ਹਾਂ? ਕਿੰਨੇ ਬੈਨੀਫਿਟਸ ਕਮਿਊਨਿਟੀ ਨੂੰ, ਸਾਡੀ ਅਗਲੀ ਪੀੜ੍ਹੀ ਨੂੰ ਮਿਲ ਸਕਦੇ ਅਗਰ ਉਹਨਾਂ ਦੇ ਕੋਲ ਪ੍ਰੋਪਰ ਰਿਸੋਰਸਿਸ ਹੋਣ? ਉਹਨਾਂ ਦੇ ਬਾਰੇ ਜਾਣਕਾਰੀ ਦੇਣ ਲਈ ਇੱਕ ਵਾਰੀ ਫਿਰ ਸਾਡੇ ਅੱਜ ਸ਼ਾਮ ਦੇ ਗੈਸਟ ਪ੍ਰਦੀਪ ਸਿੰਘ ਜੀ ਸਾਡੇ ਨਾਲ ਜੁੜੇ ਹੋਏ ਹਨ. ਪ੍ਰਦੀਪ ਜੀ, ਤੁਸੀਂ ਇੱਕ ਬਹੁਤ ਵਧੀਆ ਐਗਜ਼ਾਮਪਲ ਪੇਸ਼ ਕਰ ਰਹੇ ਹੋ ਸਾਡੇ ਦਰਸ਼ਕਾਂ ਲਈ, ਉਨ ਨੌਜਵਾਨਾਂ ਲਈ ਜੋ ਸ਼ਾਇਦ ਸੋਚ ਰਹੇ ਹੋਣ ਕਿ ਮਿਲਟਰੀ ਸਰਵਿਸ ਇਹ ਤਾਂ ਨਹੀਂ ਮਤਲਬ ਕਿ ਮੈਂ ਆਪਣੀ ਜ਼ਿੰਦਗੀ ਸਾਈਨ ਅਵੇ ਕਰ ਦੇਣੀ ਹੈ. ਯੈਸ, ਇਨ ਐਕਸਟੈਂਟ ਦੈਟ ਇਜ਼ ਪਾਰਟ ਆਫ ਦ ਡੀਲ, ਯੂ ਆਰ ਵਿਲਿੰਗ ਟੂ ਸੈਕਰੀਫਾਈਸ ਯੋਰਸੈਲਫ ਫॉर द ਕੰਟਰੀ, ਬਟ ਦੈਟਸ not the end all be all, right? ਤੁਸੀਂ ਪ੍ਰਾਈਵੇਟ ਸੈਕਟਰ ਦੇ ਵਿੱਚ, ਟੈਕ ਸੈਕਟਰ ਦੇ ਵਿੱਚ, and then ਹੁਣ ਆਪਣੇ ਇੱਕ entrepreneur ਦੇ ਤੌਰ ਤੇ ਕਿੰਨਾ ਕੁਛ ਕੀਤਾ ਹੈ because of your time serving. ਸੋ ਮੈਂ ਚਾਹਾਂਗੀ ਪ੍ਰੋਗਰਾਮ ਦੇ ਅਖੀਰ ਦੇ ਵਿੱਚ ਤੁਸੀਂ ਇੱਕ ਵਾਰੀ ਫਿਰ ਦਰਸ਼ਕਾਂ ਲਈ ਕੁਝ ਵੱਡੇ ਲੈਸਨਸ ਜੋ ਇੰਪੋਰਟੈਂਟ ਹੈਗੇ, ਇੰਪੋਰਟੈਂਟ ਜਾਣਕਾਰੀ ਤੁਹਾਡੇ ਐਕਸਪੀਰੀਅੰਸ ਤੋਂ ਜੋ ਸ਼ੇਅਰ ਕਰ ਸਕਦੇ ਹੋ, ਪਲੀਜ਼ ਸਾਨੂੰ ਦੱਸੋ. Thank you. Again, Aashmeeta ji, thank you for having me on this because like we talked about it, my personal message is apne especially youngsters te actually parents nu ede vichon ki military nu apna ek na black hole bana ke na rakhiye jehdi ki ਆਪਾਂ ਵੀ ਆ ਵੀ ਇੱਥੇ ਆ ਜ਼ਿੰਦਗੀ ਜਾ ਸਕਦੀ ਹੈ ਇਦਾਂ ਉਹਨੂੰ ਥੋੜਾ ਜਿਹਾ ਪਤਾ ਕਰੀਏ ਵੀ ਉਹਦੇ ਵਿੱਚ ਐਕਚੁਅਲੀ ਹੈ ਕੀ. ਕਿਉਂਕਿ there are right ways, ਕੋਈ ਵੀ ਆਪਾਂ ਚੀਜ਼ ਕਰਦੇ ਹਾਂ ਜ਼ਿੰਦਗੀ ਦੇ ਵਿੱਚ, there's right ways to do it, there's wrong ways to do it. And you know what? I encourage any youngsters, and I know this is a big, bold statement that I'm about to make. Koi bhi youngster je ko confusion and they want to have a conversation with me, just go to T3RA Logistics, find our phone number, give me a call. Because what military has done for me, I'm willing to share that with you, and I'll help you as much as I can find the right way. The jehdi ਗੱਲ ਆਪਾਂ ਕਰਦੇ ਸੀ ਨਾ military the right way. Military, think about it, military teaches you discipline, it teaches you how to do exercise, it teaches you a profession that you can actually use ਜਦੋਂ ਤੁਸੀਂ military ਦੇ ਵਿੱਚੋਂ ਨਿਕਲਦੇ ਹੋ. But again, more importantly, ਇੱਕ proud ਚੀਜ਼ ਜਿਹੜੀ ਨਾ feel ਹੁੰਦੀ ਆ ਬੰਦੇ ਨੂੰ, especially ਆਪਾਂ immigrants ਆਏ ਹਾਂ, right? ਆਪਣੇ parents ਆਏ, ਜਦੋਂ parents ਆਏ, ਮੇਰੇ ਮੰਮੀ ਡੈਡੀ ਨੇ actually, I can tell you, they're very proud of this. ਤੇ ਉਹਨਾਂ ਨੂੰ ਬੜਾ ਹੁੰਦਾ ਵੀ ਸਾਡੇ ਪੁੱਤ ਨੇ ਦੇਸ਼ ਲਈ ਕੁਝ ਕੀਤਾ. That's a big, big deal. And going back to doing the right thing and wrong, देखो college भी हर एक चीज़ जरिए ने, right? हर एक चीज़ जरिए ने. But think about what military not only can do for you today or what it can do for you for the next 4 years. Think about what it could do for you for later on. I think ਆਪਾਂ ਗੱਲ ਵੀ ਕੀਤੀ ਸੀ, ਮੇਰੀ wife ਨੇ ਆਪਣੀ education ਕੀਤੀ, ਮੇਰੇ ਐਸਟਾ ਸਤਗੁਰ ਨੇ 2 ਕੁੜੀਆਂ ਬਖਸ਼ੀਆਂ ਨੇ, ਉਹਨਾਂ ਦੀ education is already taken care of. Wow. Think about how much burden that's already off of my shoulder, right? Absolutely, absolutely. And Pradeep ji, ਇਹਦੇ ਨਾਲ ਹੀ ਜੁੜੀ ਹੋਈ ਇੱਕ ਹੋਰ ਗੱਲ ਬਹੁਤ ਇੱਥੇ ਇੰਪੋਰਟੈਂਟ ਹੈਗੀ. ਜਦੋਂ ਖਾਸ ਕਰਕੇ ਨੌਜਵਾਨਾਂ ਦੇ ਵਿੱਚ ਇੱਕ ਚਾਹ ਹੁੰਦਾ ਹੈ, ਤੁਸੀਂ ਮਿਊਜ਼ਿਕ ਸੁਣਦੇ ਹੋ, ਵੀਡੀਓਜ਼ ਵੇਖਦੇ ਹੋ ਆਨਲਾਈਨ ਇੰਟਰਨੈਟ 'ਤੇ, ਫਿਲਮਾਂ ਦੇ ਵਿੱਚ ਕਿ ਜੀ ਵੱਡੀ ਵੱਡੀ ਗੱਡੀਆਂ ਲੈਣੀਆਂ, ਐਸ਼ ਮੌਜਾਂ, ਟ੍ਰਿਪਸ, ਪ੍ਰਾਈਵੇਟ ਜੈਟਸ, ਇਹੋ ਜਿਹਾ ਲਾਈਫ ਸਟਾਈਲ ਹੋਣਾ ਚਾਹੀਦਾ, ਤਦ ਹੀ ਬੰਦੇ ਦੀ ਤਰੱਕੀ ਮੰਨੀ ਜਾਂਦੀ ਹੈ, ਰਾਈਟ? ਬਟ ਸਕਸੈਸ ਦੇ ਵੱਖ-ਵੱਖ ਡੈਫੀਨੇਸ਼ਨਸ ਹੁੰਦੀਆਂ. by so many accounts you're a successful individual, but ਤੁਸੀਂ ਇੱਕ ਵੱਖਰੀ ਡੈਫੀਨੇਸ਼ਨ ਰੱਖਦੇ ਹੋ. ਤੁਹਾਡੇ ਸੋਚਣ ਦੇ ਵਿੱਚ, ਤੁਹਾਡੇ ਖਿਆਲ 'ਚ ਸਕਸੈਸ ਨੂੰ ਕਿਸ ਤਰ੍ਹਾਂ ਵੇਖਣਾ ਚਾਹੀਦਾ, ਖਾਸ ਕਰਕੇ ਨੌਜਵਾਨਾਂ ਨੂੰ ਜੋ ਸ਼ਾਇਦ ਆਪਣੀ ਪੂਰੀ ਜ਼ਿੰਦਗੀ ਲਈ ਪਲੈਨਿੰਗ ਅੱਜ ਦੀ ਡੇਟ ਦੇ ਵਿੱਚ ਕਰ ਰਹੇ ਹੈ? That's a big question. That's a loaded question. ਤੇ ਇਹਦਾ ਮੈਂ ਕ੍ਰੈਡਿਟ ਨਾ ਇੱਕ ਮੇਰੇ ਸੱਜਣ ਮਿੱਤਰ ਨੇ, ਜਿਵੇਂ ਆਪਾਂ ਗੱਲ ਮੈਂਟਲ ਦੀ ਕਰ ਰਹੇ ਸੀਗੇ, ਤੇ ਉਹਨਾਂ ਦਾ ਨਾਂ ਹੈ ਜੈਕ ਚੀਮਾ, ਤੇ I will definitely let him know to listen to the show because I give him a shout out. ਤੇ UK ਦੇ ਨੇ, ਤੇ ਇਹੀ ਕੁਐਸਚਨ ਮੈਂ ਉਹਨਾਂ ਨੂੰ ਪੁੱਛਿਆ ਸੀ ਕਾਫੀ ਟਾਈਮ ਪਹਿਲਾਂ. ਉਹ ਕਹਿੰਦੇ ਸਕਸੈਸ ਦੀ ਜਿਹੜੀ ਪ੍ਰਦੀਪ ਸਿੰਘ ਸ਼ੇਰਾ ਕਹਿੰਦੇ ਹੁੰਦੇ ਨੇ ਮੈਨੂੰ, ਵੀ ਜਿਹੜੀ ਡੈਫੀਨੇਸ਼ਨ ਆ ਨਾ, ਜਦੋਂ ਤੂੰ ਵੱਡਾ ਹੋ ਗਿਆ ਤੇ ਤੇਰੇ ਬੱਚੇ ਤੇਰੇ ਨਾਲ ਖੇਡਣਾ ਮੰਗਣ, ਜਦੋਂ even when they're in their 20s and then they're not ਕੇ ਬੈਠਣਾ ਮੰਗਣ, ਤਾਂ you're successful.
ਕਿਉਂਕਿ ਬਹੁਤ ਲੋਕ ਦੁਨੀਆ ਦੇ ਵਿੱਚ ਨੇ, ਮੈਨੂੰ ਪਰਸਨਲੀ ਮੈਂ ਚੰਗੀ ਤਰ੍ਹਾਂ ਕੁਝ ਬੰਦੇ ਨੂੰ ਇਹੋ ਜਿਹੇ ਨੂੰ ਜਾਣਦਾ ਜਿਨ੍ਹਾਂ ਕੋਲੇ 80 ਮਿਲੀਅਨ ਡਾਲਰ ਦੀਆਂ ਗੱਡੀਆਂ ਨੇ ਗਰਾਜ ਖੜੀਆਂ, ਪਰ ਕੁਛ ਨਾ ਕੁਛ ਉਹਨਾਂ 'ਚ ਲੋਨਲੀਨੈਸ ਬੜਾ ਮਹਿਸੂਸ ਹੁੰਦਾ। ਕੱਲਾ ਪੈਸਾ ਜਾਂ ਪ੍ਰਾਈਵੇਟ ਜੈਟ ਜਾਂ ਘੜੀਆਂ ਲੈਣੀਆਂ ਜਾਂ ਕਰਨਾ ਜੋ ਕਰਨਾ, ਮੈਨੂੰ ਖੁਦ ਵੀ ਸ਼ੌਕ ਆ ਕੁਛ ਚੀਜ਼ਾਂ ਦਾ, ਤੇ ਉਹਦੇ ਵਿੱਚ ਸਕਸੈਸ ਨਹੀਂ ਹੁੰਦਾ। ਸਕਸੈਸ ਹੁੰਦਾ ਵੀ ਹੋਰ ਜਦੋਂ ਇਹ ਜਾਣਾ ਨਾ ਤਾਂ ਤੁਸੀਂ ਕਰਕੇ ਕੀ ਜਾਏ। ਤੇ ਪਰਸਨਲ ਮੈਂ ਤੁਹਾਨੂੰ ਇੱਕ ਅਸ਼ਮਿਤਾ ਜੀ ਇੱਕ ਗੱਲ ਹੀ ਕਹਿਣ ਲੱਗਿਆ ਕਿ ਮੈਂ ਉਹਦਾ ਨਾ ਛੋਟਾ ਭਰਾ ਲਾਸ ਕਰ ਲਿਆ 2019 ਚ। ਉਹਨੇ ਡਾਕਟਰ ਬਣਨਾ ਸੀਗਾ ਤੇ ਉਹਨੇ ਡਾਕਟਰ ਬਣ ਕੇ ਕਾਫੀ ਕੁਛ ਇਹ ਦੁਨੀਆ ਲਈ ਕਰਨਾ ਸੀ, ਤੇ ਕੁਛ ਨਾ ਕੁਛ ਲੈਵਲ ਤੇ ਸੌਰੀ ਥੋੜਾ ਜਿਹਾ ਔਖਾ ਮੇਰੇ ਲਈ ਗੱਲ ਕਰਨੀ, ਤੇਰਾ ਇੱਕ ਜਰੀਆ ਬਣ ਗਿਆ ਜਿੱਥੇ ਕਿ ਆਪਾਂ ਮੈਂ ਇਕੱਲਾ ਨਹੀਂ, ਸੌਰੀ ਯੂ ਸ਼ੁਡ ਯੂਜ਼ ਦ ਵਰਡ ਮੈਂ, ਵੀ ਅਸੀਂ ਇੱਕ ਟੀਮ, ਅਸੀਂ ਆਪਦੀ ਪੰਜਾਬੀ ਕਮਿਊਨਿਟੀ ਲਈ ਕੁਛ ਕਰ ਸਕਦੇ ਹਾਂ, ਅਸੀਂ ਆਪਦੇ ਫੌਜੀਆਂ ਭਰਾਵਾਂ ਲਈ ਕੁਛ ਕਰ ਸਕਦੇ ਹਾਂ। ਤੇ ਧੰਨਵਾਦ ਤੁਹਾਡਾ ਜਿਹੜਾ ਕਿ ਅਲਾਉਜ਼ ਮੀ ਟੂ ਡੂ ਸਮਥਿੰਗ ਫॉर ਯੰਗਸਟਰਸ। ਇਟਸ ਅਬਾਊਟ ਗਿਵਿੰਗ ਬੈਕ। ਖਾਲੀ ਆਇਆ ਤੇ ਖਾਲੀ ਜਾਣਾ, ਕੁਛ ਛੱਡ ਕੇ ਜਾਈਏ, ਕੁਛ ਚੇਂਜ ਕਰਕੇ ਜਾਈਏ, ਕੁਛ ਪਿਆਰ ਬਣਾ ਕੇ ਜਾਈਏ। ਇਕੱਲਾ ਗੱਡੀਆਂ ਤੇ ਘੋੜਿਆਂ ਤੇ ਜਹਾਜ਼ਾਂ ਨਾਲ ਨਹੀਂ ਗੱਲ ਬਣਨੀ। So I know that's a long answer, but for me success is what did you do different when you leave? Long answer, hardly. ਕੁਛ ਲਫ਼ਜ਼ਾਂ ਦੇ ਵਿੱਚ ਤੁਸੀਂ ਕਿੰਨਾ ਕੁਛ ਕਹਿ ਗਏ ਜੋ ਤਾਂ ਸਿਆਣੇ ਹੈਗੇ ਜਾਂ ਜੋ ਸਿੱਖਣਾ ਚਾਹੁੰਦੇ ਆ ਉਹਨਾਂ ਲਈ ਬਹੁਤ ਲੈਸਨਸ ਤੁਹਾਡੇ ਗੱਲਾਂ ਦੇ ਵਿੱਚ ਪਾਏ ਜਾ ਸਕਦੇ ਹੈ। Pradeep Singh ji, once again, thank you so much for your service. First of all, First Sergeant with the Air Force, and more importantly, ਤੁਹਾਡੀ ਸਰਵਿਸ ਨਾ ਕਿ ਸਿਰਫ ਜਦੋਂ ਤੁਸੀਂ ਐਕਟਿਵ ਡਿਊਟੀ ਸੀਗੇ ਜਾਂ ਰਿਜ਼ਰਵ ਤੌਰ 'ਤੇ ਵੀ, but more importantly ਤੁਹਾਡੀ ਸਰਵਿਸ ਜੋ ਤੁਸੀਂ ਕਮਿਊਨਿਟੀ ਲਈ ਕਰ ਰਹੇ ਹੋ, ਵੈਟਰਨਸ ਲਈ, ਪੰਜਾਬੀ ਕਮਿਊਨਿਟੀ ਲਈ, ਐਂਡ ਜੋ ਲੋਕਲ ਵੱਖ-ਵੱਖ ਬੈਕਗਰਾਊਂਡਸ ਤੋਂ ਇੰਡੀਵਿਜੂਅਲਸ ਤੁਹਾਡੀ ਕੰਪਨੀ ਦੇ ਨਾਲ ਆਪ ਦੀ ਰੋਜ਼ੀ ਰੋਟੀ, ਘਰ ਦੇ ਖਰਚੇ ਚਲਾਉਂਦੇ, ਉਹਨਾਂ ਲਈ ਜੋ ਤੁਸੀਂ ਸਰਵਿਸ ਕਰ ਰਹੇ ਹੋ, ਥੈਂਕ ਯੂ ਫॉर ਆਲ ਦੋਜ਼ ਥਿੰਗਸ। ਉਮੀਦ ਰੱਖਦੇ ਹਾਂ ਕਿ ਸਾਡੇ ਦਰਸ਼ਕਾਂ ਲਈ, ਖਾਸ ਕਰਕੇ ਅਗਰ ਕੋਈ ਵੀ ਨੌਜਵਾਨ ਸੁਣ ਰਹੇ ਹੈ, ਉਹਨਾਂ ਦੇ ਮਾਪਿਓ ਸੁਣ ਰਹੇ ਹੈ, ਇੰਪੋਰਟੈਂਟ ਇਨਫੋਰਮੇਸ਼ਨ ਉਹਨਾਂ ਨੂੰ ਮਿਲੀ ਹੋਣੀ ਹੈ। ਬਟ ਵਨਸ ਅਗੈਨ ਵੀ ਅਰਜ ਐਵਰੀਵਨ ਕਿ ਅਗਰ ਤੁਸੀਂ ਆਪ ਪ੍ਰਦੀਪ ਜੀ ਨਾਲ ਕਨੈਕਟ ਕਰਨਾ ਚਾਹੁੰਦੇ ਹੋ, ਓਪਨ ਸੱਦਾ ਹੈ, T3RA ਲੋਜਿਸਟਿਕਸ ਨੂੰ ਤੁਸੀਂ ਸਰਚ ਕਰਕੇ ਇਹਨਾਂ ਦੇ ਨਾਲ ਕਨੈਕਟ ਕਰ ਸਕਦੇ ਹੋ। ਪ੍ਰਦੀਪ ਜੀ, it was such a pleasure to have you on the program. ਜ਼ਰੂਰ ਸਾਡੇ ਨਾਲ ਫਿਰ ਆ ਕੇ ਜੁੜੋ, not just around Veteran Day or Memorial Day, but more regularly. ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। Have a good rest of your evening. ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਜੀ once again ਇਹ ਸਪੈਸ਼ਲ ਪ੍ਰੋਗਰਾਮ ਵੈਟਰਨਸ ਆਰਮਡ ਫੋਰਸਿਸ ਨੂੰ ਲੈ ਕੇ ਅਸੀਂ ਤੁਹਾਡੇ ਨਾਲ ਪੇਸ਼ ਕੀਤਾ। ਕਿੰਨੇ ਰਿਸੋਰਸਿਸ ਤੁਹਾਡੇ ਲਈ, ਤੁਹਾਡੇ ਪਰਿਵਾਰ ਲਈ ਇਸ ਜ਼ਰੀਏ ਥਰੂ ਪਾਏ ਜਾ ਸਕਦੇ ਆ। ਅਗਰ ਤੁਸੀਂ ਕੋਈ ਵੀ ਇਨਫੋਰਮੇਸ਼ਨ ਇਸ ਪਾਸੇ ਹੋਰ ਲੈਣਾ ਚਾਹੁੰਦੇ ਹੋ, ਸਾਡੇ ਨਾਲ ਗੱਲ ਕਰਨਾ ਚਾਹੁੰਦੇ ਹੋ ਜਾਂ ਪ੍ਰਦੀਪ ਜੀ ਨਾਲ, ਉਹਨਾਂ ਦੀ ਕੰਪਨੀ, ਉਹਨਾਂ ਦੇ ਐਕਸਪੀਰੀਅੰਸ ਬਾਰੇ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ, ਤੁਸੀਂ ਜ਼ਰੂਰ ਸਾਡੇ ਨਾਲ ਸੰਪਰਕ ਕਰ ਸਕਦੇ ਹੋ info@jusbroadcasting.com, aashmeeta@jusbroadcasting.com। ਹੁਣ ਸਾਨੂੰ ਵੀ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।